जस टीवी वेख रहे तमाम दर्शकों का स्वागत है। मैं हाँ गगनदीप चौहान, तुम वेख रहे हो टू द पॉइंट। 1960 के एक समझौता दो मुल्कों के विचाले होया, जिस के तहत कुदरती पानी के वसीले जिहड़े भारत तो शुरू होंदे सी, पाकिस्तान वाले पासे जांदे सी, भारत तो पिछों शुरू होकर आते सी, पर भारत में वड्डा हिस्सा सी और पाकिस्तान वाले पासे जांदे सी। उन्हां दी वंड दे बारे जिहड़े सी कई तरीके दे ऐलान जिहड़े सी होए, उस तो बाद कई जंगा भी जिहड़ियां सी ओह भी होईयां ने, उस तो पहलां भी हालात जिहड़े सी ओह भी बहुते सुखाले नहीं सी। पर बीते दिन एक बयान जिहड़ा सामने आया केंद्रीय मंत्री का, नितिन गडकरी का एक बयान सामने आया, जिस दे विच उन्होंने कहा कि भारत अपने हिस्से का पानी जिहड़ा हैगा वह पाकिस्तान वाले पासे नहीं जाण देवेगा। हुण जिहड़े तीन दरिया जिहड़े साडे हिस्से दे ने, ईस्टर्न जिहड़े रिवर्स ने, उन्हां दा पानी मोड़ के असीं भारत वल लैके आवांगे। की इह बयान साबित करदा है कि इस बयान दे नाल जो कुछ शुरू होण जा रहा है कि असीं इह मन लईए कि हुण पानियां दे मुद्दे ते जंग दी तैयारी शुरू हो चुकी है। नितिन गडकरी ने केड़ा सियासी दबाव बनाया, इस सवाल का जवाब लभण की कोशिश करांगे, क्योंकि लगातार यह कहा जा रहा है पुलवामा अटैक तो बाद कि दबाव जिहड़ा है पाकिस्तान से पाया जा रहा है, पानी मोड़न का जिहड़ा ऐलान किया नितिन गडकरी ने, इसके नाल केड़ा सियासी दबाव बनाया गया पाकिस्तान के उत्ते, किसी होर सैगमेंट के उत्ते दबाव वधदा है, इस पर चर्चा करेंगे, इस सवाल का जवाब लभण की कोशिश करेंगे। खास पैनल साडे नाल मौजूद है, उसके नाल थोड़ा तारुफ करवा देने हैं। साडे नाल डॉक्टर जी एस टी लोसा मौजूद ने, सिख स्कॉलर ने, नाल ही इस सब्जेक्ट के एक्सपर्ट वजो साडे नाल मौजूद ने, पानिया के मुद्दे पर बहुत ज़्यादा काम कर चुके हैं। ढिल्लो साहब बहुत बहुत स्वागत थोड़ा इस चर्चा के। मलविंदर सिंह माली साहब सीनियर जर्नलिस्ट भी ने, पोलीटल एनालिस्ट भी ने, माली जी बहुत बहुत स्वागत है थोड़ा इस चर्चा के। हरजीत सिंह भुल्लर साहब बीजेपी के प्रतिनिधि वजो साडे नाल मौजूद ने, भुल्लर साहब बहुत बहुत स्वागत है थोड़ा इस चर्चा के। डॉक्टर गुरप्रीत सिंह कांग्रेस के प्रतिनिधि वजो साडे नाल मौजूद ने, डॉक्टर साहब थोड़ा बहुत बहुत स्वागत है इस चर्चा के। ब्रिगेडियर कुलदीप सिंह कालो साहब डिफेंस एक्सपर्ट ने, उन्होंने तो यह जानने की कोशिश करांगे कि दबा दी सियासत जी है कि साडा बदला पूरा होंदा है। कालो साहब बहुत बहुत स्वागत है थोड़ा इस चर्चा के। शुरुआत भुल्लर साहब थोड़े को करना चाहवागा, यह जो बयान दिता गया और बयान नूं पहला जिस तरीके नाल दिता गया, दूजे ट्वीट में कुछ हो रहा है, तीजे ट्वीट तक आंदे आंदे वह सॉफ्ट हो जाता है, इसनों असीं किस तरीके नाल समझिए? देखो इस तरह है कि जो हालात पैदा हुए हुए हैं इस टाइम, जिस तरीके नाल साडे जवानों नूं मारिया गया है जी, उस तो बाद सरकार ने कई पासों अपने फ्रंट खोल के पाकिस्तान के उत्ते अपना दबाव बनाने की कोशिश की है। ठीक, चाहे वह व्यापारक तौर के उत्ते उन्होंने सट मारने की कोशिश की हो, चाहे असी अपने जिहड़े लीडरशिप है जां जिहड़े सरकारी तौर पर बयानबाजी चाहे आर्मी वालों हुई है चाहे सरकार वालों हुई है उन्होंने उत्ते, और बाकी दूसरे देशों नाल राबता कायम करके जिहड़ी करन दी कोशिश की है, उस एक भी है कि असी उन्होंने दबाव पाने की कोशिश कर रहे हैं। चाहे गडकरी जी ने बयान दिता इस तरह भी पानिया कोई इन्ना पॉसिबल नहीं है भी असं एकदम पानी बंद कर सकते हैं क्योंकि ऑलरेडी समझौता होया है, लेकिन अगर कोई ऐसी कंडीशन आ जाती है और सानू करना पैंदा है तो हो सकता कि उहदे वास्ते भी कोई ना कोई स्टैप चक्या जाए जिहदे नाल जिहड़ा पाकिस्तान है वह प्रभावित होंदा है, और पाकिस्तान का बहुत वड्डा एक हिस्सा है जिहड़ा इन्हां दरियावां दे उत्ते निर्भर है, उन्हां दी खेती निर्भर है, उन्हां दा रोड दा जनजीवन जिहड़ा उह निर्भर है, वह इफेक्टिव होंदा है, और एक सिर्फ प्रभाव जिहड़ा उन्हां ते एक प्रैशर पाउण दी कोशिश की जा रही है, कल्ला जंग जिहड़ी है वह हथियारां दे नाल ही नहीं। भुल्लर साहब जिहड़ा ये जिहड़ियां गल्लां कहियां जा रहियां ने, इस तो पहलां तीन जंगा साडियां पाकिस्तान दे नाल हो चुकिया ने, उन्हां जंगा तो बाद इस तरह का कदे नहीं ऐलान सी होया, हुण जिहड़ा हैगा उड़ी तो बाद भी इस तरह की गल चली सी, तो हुण इस पुलवामा अटैक तो बाद भी यह गल चल रही है, कि सिर्फ इस मुद्दे नूं पखाया जा रहा है, वाकई सरकार कुछ करना चाह रही है? देखो जिहड़ियां पहलां जंगा होईयां उन्हां जंगा च और इस जंग च बहुत फर्क है, वह आमणे सामणे की लड़ाई सी जी, ये पिट पिछे की लड़ाई है, तुसीं अंदाजा भी नहीं ला सकते कदों कित्थे किहड़ा अटैक हो जाना और किन्ने फौजियों की शहादत हो जानी है, किन्ने जिहड़े सिविलियन ने वो मारे जाने हैं, चाहे असी बॉम्बे वाला कांड ला लीए, चाहे असी जदों दिल्ली दे विच जिहड़ा संसद विच अटैक होया वो ला लीए असी, जां हुण वाले अटैक ला लीए, कई ऐसे अटैक होए ने चाहे पठानकोट वाला सी, क्योंकि आमने सामने की लड़ाई के तुसीं दोनों पासों लड़ते हो, कारगिल की लड़ाई सी उदों कोई इहो जिहा इशू नहीं आया सीगा कि पानियां जिहड़ा हैगा मुद्दा कोई उठेगा, लेकिन जदों तुसीं पिट पिछे वार करन की कोशिश करते हो तो फिर तुसीं सियासी तौर के उत्ते भी और इंटरनेशनल लैवल के उत्ते भी जदों तुसीं लड़ाई लड़ते हो तो उहदे विच इहो जिहे मुद्दे आउंदे ने कि किसे होर तरीके नाल भी सट मारी जाए। ब्रिगेडियर कालो की इस तरीके के दबाव के नाल जिहड़ा हैगा एक फौजी नूं संतुष्टि मिलती है कि दबाव वध गया, बहुत सारा प्रैशर क्रिएट हो गया, एक फौजी होने के नाते की सोचते हो जिहड़े हमले होंदे आ उहनां दा सही जवाब हैगा? जदों देश की वंड हुई तो सारे रिसोर्स वंडे गए, उस फौज भी वंडी गई, समाज भी वंडिया गया, दरिया भी पानी भी वंडे गए, तो मैं 1947-48 गल करना चाहना जी कि फौज के तौर पर
ਤੁਸੀਂ ਗੱਲ ਪੁੱਛੀ ਹੈ ਤੇ ਉਸ ਵੇਲੇ ਇਹ ਗੱਲ ਨਵੰਬਰ 47 ਦੀ ਹੈ ਕਿ ਜਦੋਂ ਇਹ ਗੁਸਬੈਠੀਆਂ ਨੂੰ ਪਿੱਛੇ ਧਕੇਲਿਆ ਜਾ ਰਿਹਾ ਸੀ ਤੇ ਜਨਰਲ ਹਰਬਖਸ਼ ਸਿੰਘ ਉਸ ਵੇਲੇ ਕਰਨਲ ਸੀ, ਵਨ ਸਿੱਖ ਪਲਟਨ ਦੀ ਕਮਾਂਡ ਕਰ ਰਹੇ ਸੀ। ਉਹਨਾਂ ਨੇ ਇੱਕ ਬੜੀ ਵੱਡੀ ਗੱਲ ਕੀਤੀ ਉਸ ਪੱਧਰ 'ਤੇ ਜਿਹੜੇ ਬਾਅਦ 'ਚ ਆਰਮੀ ਕਮਾਂਡਰ ਬਣੇ ਕਿ ਮੈਨੂੰ ਇਜਾਜ਼ਤ ਦਿੱਤੀ ਜਾਏ ਸ਼ਲਾਤੋਂਗ ਉੱਥੋਂ ਤੀਕਰ ਦੁਸ਼ਮਣ ਨੂੰ ਧਕੇਲ ਕੇ ਅਤੇ ਕਈਆਂ ਨੇ ਇੱਥੋਂ ਤੀਕਰ ਕਿ 450 ਜਿਹੜੇ ਪਾਕਿਸਤਾਨੀ ਘੁਸ ਬੈਠੇ ਸੀ ਉਹਨਾਂ ਜੇਲ੍ਹ 'ਚ ਛਾਲ ਮਾਰਨੀ ਸ਼ੁਰੂ ਕਰਤੀ। ਅਤੇ ਉਹਨਾਂ ਨੇ ਗੱਲ ਕਰ ਰਹੇ ਹੋ ਤੁਸੀਂ ਇਹਦਾ ਫਰੋਮ ਦੀ ਡਿਫੈਂਸ ਪੁਆਇੰਟ ਆਫ ਵਿਊ ਕਿ ਕਿੱਦਾਂ ਇਹਦਾ ਇਸਤੇਮਾਲ ਕੀਤਾ ਜਾ ਸਕਦਾ, ਮੈਂ ਉੱਥੋਂ ਸ਼ੁਰੂ ਕਰ ਰਿਹਾ। ਅਤੇ ਉਹਨਾਂ ਨੇ ਰਿਕਮੈਂਡ ਕੀਤਾ ਕਿ ਅਸੀਂ ਦੁਮੇਲ ਪੁੱਲ ਨੂੰ ਕਬਜ਼ੇ 'ਚ ਕੱਟ ਕੇ ਅਗਰ ਜਿਹੜਾ ਇਹ ਪੁੱਲ ਹੈਗਾ ਅਤੇ ਇਹਨੂੰ ਉਡਾ ਦਿੱਤਾ ਜਾਵੇ ਦੁਮੇਲ ਨੂੰ ਕਬਜ਼ੇ 'ਚ ਲੈ ਕੇ ਜੀ, ਅਤੇ ਫੌਜ ਪਾਕਿਸਤਾਨ ਦੀ ਜਿਹੜੀ ਹੈ ਉਹ ਕਦੇ ਵੀ ਅੱਗੇ ਨਹੀਂ ਵੱਧ ਸਕੇਗੀ। ਅਤੇ ਮੈਂ ਗੱਲ ਕਰ ਰਿਹਾ ਸਿੰਧ ਦੇ ਉੱਤੇ ਜਿਹੜਾ ਸੀਗਾ, ਤਾਂ ਉਹ ਕਦੀ ਜੇ ਕਿਤੇ ਐਕਸ਼ਨ 'ਚ ਆ ਜਾਂਦੀ ਪਲੈਨ ਜੇ ਉਹਨਾਂ ਨੇ ਜਿਹੜਾ ਸੁਜੈਸਟ ਕੀਤਾ ਸੀ, ਅਤੇ ਇਹ ਜੰਮੂ ਕਸ਼ਮੀਰ ਦੀ ਸਮੱਸਿਆ ਸਦਾ ਵਾਸਤੇ ਹੱਲ ਹੋ ਜਾਂਦੀ। ਮੇਰਾ ਕਹਿਣ ਤੋਂ ਮਤਲਬ ਇਹ ਵੀ ਇੱਕ ਬਹੁਤ ਵੱਡਾ ਹਥਿਆਰ ਹੈ ਜਿਹੜਾ ਕਿ ਲੋੜ ਪੈਣ 'ਤੇ ਇਸਤੇਮਾਲ ਕੀਤਾ ਜਾ ਸਕਦਾ। ਤੋ ਮਿਲਟਰੀ ਐਕਸ਼ਨ ਇੱਕ ਚੀਜ਼ ਹੈ, ਜਿਹੜਾ ਵਾਟਰ ਵਾਰ ਹੈ ਇਹ ਕਿਉਂਕਿ ਸੰਨ 60 ਤੋਂ ਲੈ ਕੇ ਇਹ ਸੰਧੀ ਬੜੀ ਬਰਕਰਾਰ ਰਹੀ ਹੈ। ਵੈਸੇ ਤਾਂ ਵਰਲਡ ਬੈਂਕ ਦੇ ਕਈ ਇਹੋ ਜਿਹੇ ਵੀ ਮੌਕੇ ਆਏ ਜਦੋਂ ਇੰਟਰਵੀਨ ਕਰਕੇ ਉਹਨਾਂ ਨੇ ਡੈਮ ਦੇ ਬਾਰੇ ਉਹਦੇ ਵਿੱਚ ਵੀ ਜਾਵਾਂਗੇ, ਪਰ ਤੁਸੀਂ ਕਹਿ ਰਹੇ ਹੋ ਕਿ ਸਟ੍ਰੈਟੇਜਿਕਲੀ ਇਸ ਦਾ ਇਸਤੇਮਾਲ ਹੋ ਸਕਦਾ। ਡਾਕਟਰ ਗੁਰਪ੍ਰੀਤ ਸਿੰਘ ਬਿਲਕੁਲ ਹੋ ਸਕਦਾ ਹੈ। ਡਾਕਟਰ ਗੁਰਪ੍ਰੀਤ ਸਿੰਘ ਜੀ, ਇਹ ਸਾਰੀ ਸਟੇਟਮੈਂਟ ਜਿਹੜੀ ਆ ਰਹੀ ਹੈ ਕਿਉਂਕਿ ਕਾਂਗਰਸ ਨੇ ਵੀ ਹੁਣ ਜਿਹੜਾ ਹੈਗਾ ਕਈ ਸਾਰੇ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਨੇ। ਸ਼ੁਰੂਆਤ ਵਿੱਚ ਜਿਹੜਾ ਸੀਗਾ ਇਹ ਕਿਹਾ ਜਾ ਰਿਹਾ ਸੀ ਅਸੀਂ ਸਰਕਾਰ ਦੇ ਨਾਲ ਕਾਰਵਾਈ ਹੋਣੀ ਚਾਹੀਦੀ ਹੈ, ਪਰ ਬੀਤੇ ਕੁਝ ਦਿਨਾਂ ਵਿੱਚ ਜਿਹੜਾ ਹੈਗਾ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ ਨੇ। ਇਸ ਸਟੇਟਮੈਂਟ 'ਤੇ ਵੀ ਕੋਈ ਸਵਾਲ ਹੈ? ਪਹਿਲੀ ਗੱਲ ਤਾਂ ਜੀ ਕਲੀਅਰ ਕਰਦੇ ਹਾਂ ਵੀ ਜਿੱਥੇ ਨੈਸ਼ਨਲ ਇੰਟਰਸਟ ਹੈਗਾ ਸਾਡੇ ਮੁਲਕ ਨੂੰ ਖਤਰਾ ਹੈ, ਸਾਡੇ 'ਤੇ ਇਨਵੇਜ਼ਨ ਹੋ ਸਕਦੀ ਹੈ, ਉਹਦੇ 'ਤੇ ਅਸੀਂ ਸਰਕਾਰ ਨਾਲ ਹਮੇਸ਼ਾ ਖੜੇ ਹਾਂ ਜੀ। ਉਹ ਬਿਆਨ ਨਾ ਅਸੀਂ ਡਾਇਲੂਟ ਕੀਤਾ ਨਾ ਅਸੀਂ ਉਹ ਵਾਪਸ ਲਿਆ। ਵੀ ਆਰ ਵਿਦ ਦੀ ਗਵਰਨਮੈਂਟ, ਜਿਹੜੀ ਵੀ ਗਵਰਨਮੈਂਟ ਸੈਂਟਰ ਦੇ ਵਿੱਚ ਹੋਵੇ, ਵੀ ਆਰ ਵਨ, ਵੀ ਆਰ ਯੂਨਾਈਟਡ ਐਜ਼ ਵਨ। ਜਿੱਥੋਂ ਤੱਕ ਆਹ ਬਿਆਨ ਹੈ, ਇਹਦੇ ਵਿੱਚ ਕਿਸੇ ਆਮ ਆਦਮੀ ਨੂੰ ਪੁੱਛ ਕੇ ਵੇਖੋ ਇਹਦਾ ਟਾਈਮਿੰਗ ਕੀ ਹੈ। ਫਿਰ ਇਹ ਪਾਪੂਲਿਸਟ, ਠੀਕ ਹੈ ਜੀ, ਇਰਰਿਸਪੋਨਸਿਬਲ, ਐਂਡ ਇਟ ਵਿਲ ਨਾਟ ਕਮ ਟੂ ਐਨੀ ਕੰਕਲੂਜਨ। ਔਰ ਇਹ ਪਤਾ ਬਿਆਨ ਦੇਣ ਵਾਲੇ ਨੂੰ ਵੀ ਇਹਦਾ ਸਿੱਟਾ ਨਹੀਂ ਨਿਕਲ ਸਕਦਾ। ਰੀਜ਼ਨ ਬੀਇੰਗ, ਪਾਣੀ ਦੇ ਜਿਹੜੇ ਫੈਸਲੇ ਇੰਟਰਨੈਸ਼ਨਲੀ ਹੋਏ ਹੋਏ ਆ ਉਹਨਾਂ ਨੂੰ ਤੁਸੀਂ ਜਿੰਨਾ ਅਮਾਊਂਟ ਆਫ ਵਾਟਰ ਦੇਣਾ ਹੈ ਤੁਸੀਂ ਆਪਦਾ ਨਹੀਂ ਯੂਜ਼ ਕਰ ਰਹੇ, ਤੁਹਾਡੀ ਗਲਤੀ। ਤੁਸੀਂ ਉਹਨਾਂ ਨੂੰ ਦੇਈ ਜਾਂਦੇ ਪਾਣੀ, ਮਿੱਤਰਤਾ, ਜਿਵੇਂ ਸਿੱਧੂ ਨੂੰ ਕਹਿੰਦੇ ਗੱਦਾਰ ਆ, ਤੁਸੀਂ ਮਿੱਤਰਤਾ 'ਚ ਬਥੇਰਾ ਪਾਣੀ ਲੁਟਾਇਆ। ਯੂ ਕੈਨ ਸਟੋਪ ਦੀ ਅਮਾਊਂਟ ਆਫ ਵਾਟਰ ਵਿਚ ਇਜ਼ ਡਿਊ ਯੂ, ਪਰ ਇੱਕ ਨੈਚੁਰਲ ਕੋਰਸ ਆਫ ਦੀ ਰਿਵਰ ਨੂੰ ਤੁਸੀਂ ਆਲਟਰ ਨਹੀਂ ਕਰ ਸਕਦੇ ਇੰਟਰਨੈਸ਼ਨਲੀ। ਇਹ ਨੈਚੁਰਲ ਰਿਸੋਰਸਿਸ ਐਕਟ ਦੇ ਅੰਡਰ ਇੰਟਰਨੈਸ਼ਨਲ ਅਗਰੀਮੈਂਟਸ ਨੇ ਇਹਨਾਂ ਤੇ, ਯੂਨਾਈਟਿਡ ਨੇਸ਼ਨ, ਯੂ ਕਾਂਟ ਡੂ ਦੈਟ, ਇਟ ਇਜ਼ ਜਸਟ ਅ ਪਾਪੂਲਿਸਟ ਬਿਆਨ। ਤੇ ਨਾਲੇ ਅੱਜ ਤੁਸੀਂ ਸੁਣ ਲਿਆ ਹੋਣਾ ਗਦਕਰੀ ਜੀ ਇਹ ਵੀ ਕਹਿ ਰਹੇ ਆ ਕਿ ਮੇਰਾ ਮਹਿਕਮਾ ਥੋੜਾ ਬਹੁਤ ਇਹਦੇ ਨਾਲ ਹੈ ਲਿੰਕਡ, ਲੇਕਿਨ ਇਹ ਫੈਸਲਾ ਪ੍ਰਾਈਮ ਮਿਨਿਸਟਰ ਦਾ ਹੋਗਾ, ਫਾਈਨਲ ਪ੍ਰਾਈਮ ਮਿਨਿਸਟਰ ਦਾ ਹੋਗਾ। ਡਾਕਟਰ ਢਿੱਲੋਂ, ਇਹ ਜਿਹੜਾ ਸਿਨੈਰੀਓ ਹੈਗਾ ਜਿਸ ਦੇ ਵਿੱਚ ਇੱਕ ਪਾਸੇ ਬਿਆਨ ਵੀ ਆਉਂਦੇ ਆ ਔਰ ਨਾਲ ਹੀ ਇਹ ਵੀ ਕਿਹਾ ਜਾਂਦਾ ਪਾਕਿਸਤਾਨ ਨੂੰ ਪਾਣੀ ਜਾਣ ਨਹੀਂ ਦੇਵਾਂਗੇ, ਕੌਮਾਂਤਰੀ ਪੱਧਰ 'ਤੇ ਸਾਡੇ ਸਮਝੌਤੇ ਹੋਏ ਹੈ, ਦੂਜੇ ਪਾਸੇ ਇਹ ਕਿਹਾ ਜਾ ਰਿਹਾ ਨਿਤਿਨ ਗਡਕਰੀ ਵੱਲੋਂ ਕਿ ਅਸੀਂ ਆਪਣੇ ਹਿੱਸੇ ਦਾ ਪਾਣੀ ਹੀ ਮੋੜ ਰਹੇ ਹਾਂ, ਜਿਹੜੇ 3 ਦਰਿਆ ਸਾਡੇ ਨਾਂ 'ਤੇ ਲਿਖੇ ਹੋਏ ਨੇ ਉਸੇ ਦਾ ਪਾਣੀ ਮੋੜ ਕੇ ਦੇਖ ਰਹੇ ਹਾਂ, ਇਸ ਨੂੰ ਅਸੀਂ ਕਿਵੇਂ ਸਮਝੀਏ? ਦੇਖੋ, ਇਹ ਬੜਾ ਸੀਰੀਅਸ ਤੇ ਕੰਪਲੈਕਸ ਮਸਲਾ। ਅਨਫੋਰਚੂਨੇਟਲੀ ਹਰ ਆਦਮੀ ਜਿਹੜਾ ਇਗਨੋਰੈਂਟ ਅਬਾਊਟ ਦੀਸ ਇਸ਼ੂਜ਼ ਉਹ ਬੋਲਦਾ ਜ਼ਿਆਦਾ। ਇਸੇ ਕਿਸਮ ਦਾ ਐਟੀਚਿਊਡ ਗਡਕਰੀ ਸਾਹਿਬ ਦਾ, ਮੈਨੂੰ ਉਹਨਾਂ ਤੋਂ ਉਮੀਦ ਸੀ ਕਿਉਂਕਿ ਉਹ ਕਾਫੀ ਹੁਸ਼ਿਆਰ ਚਲਾਕ ਇਨਸਾਨ ਆ, ਉਹ ਇਸ ਗੱਲ ਦੀ ਗਹਿਰਾਈ ਨੂੰ ਤੇ ਇਸ ਦੀਆਂ ਇੰਪਲੀਕੇਸ਼ਨਸ ਨੂੰ ਅੰਡਰਸਟੈਂਡ ਕਰਦੇ ਹੋਣੇ ਆ, ਬਟ ਅਨਫੋਰਚੂਨੇਟਲੀ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਆ ਉਹ ਬੜੀ ਬਿਹੂਦਾ ਸਟੇਟਮੈਂਟ ਆ, ਇਰਰਿਸਪੋਨਸੀਬਲ ਸਟੇਟਮੈਂਟ ਆ। ਮੇ ਬੀ ਹੀ ਇਜ਼ ਪਲੇਇੰਗ ਟੂ ਦੀ ਗੈਲਰੀ, ਆਈ ਡੋਂਟ ਨੋ, ਇਟ ਇਜ਼ ਅਪ ਟੂ ਹਿਮ ਟੂ ਨੋ। ਹੁਣ ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਾਣੀ ਤੁਸੀਂ ਰੋਕ ਦੋਗੇ, ਪਾਣੀ ਕਿੱਥੇ ਸਿੱਟੋਗੇ ਤੁਸੀਂ? ਬੜੀ ਸਿੰਪਲ ਗੱਲ ਆ, ਪੰਜਾਬੀ ਵਾਲੀ ਗੱਲ ਆ। ਦੋ ਦਰਿਆਵਾਂ ਦਾ ਪਾਣੀ, ਉਹਦੇ ਲਈ ਰਿਜ਼ਰਵਾਇਰ ਚਾਹੀਦੀ ਆ। ਰਿਜ਼ਰਵਾਇਰ ਉੱਥੇ ਕਿਹੜੀ ਆ? ਉਹ ਸਾਰਾ ਪੰਜਾਬ ਤੁਸੀਂ ਫਲੱਡ ਕਰ ਦੋਗੇ, ਸਾਰਾ ਹਰਿਆਣਾ ਫਲੱਡ ਕਰ ਦੋਗੇ, ਅਪ ਟੂ ਡੇਲੀ ਫਲੱਡ ਕਰ ਦੋਗੇ, ਤੁਹਾਡੇ ਕੋਲ ਜਗ੍ਹਾ ਕਿਹੜੀ ਆ? ਕਿੱਥੇ ਰੋਕੋਗੇ, ਕਿੱਥੇ ਲਿਜਾਓਗੇ ਉਹ ਪਾਣੀ? ਹਮੇਸ਼ਾ ਜਦੋਂ ਵੀ ਕੋਈ ਦਰਿਆਵਾਂ ਦੇ ਪਾਣੀਆਂ ਦੇ ਉੱਤੇ ਬੰਦ ਬਣਾਇਆ ਜਾਂਦਾ, ਉਸ ਤੋਂ ਪਹਿਲਾਂ ਉਹਦੀ ਰਿਜ਼ਰਵਾਇਰ ਬਣਾਈ ਜਾਂਦੀ ਹੈ। ਇਸੇ ਤਰ੍ਹਾਂ ਆਹ ਪੌਂਗ ਡੈਮ ਰਿਜ਼ਰਵਾਇਰ ਹੈਗਾ, ਆਹ ਗੋਬਿੰਦ ਸਾਗਰ ਜਿਹੜੀ ਡੈਮ ਆ ਉਹ, ਉਹਨਾਂ ਦੀ ਪਤਾ ਗਹਿਰਾਈ ਕਿੰਨੀ ਹੈ? ਕਿਸੇ ਨੂੰ ਨਹੀਂ ਪਤਾ।
ਸਾਢੇ 1500 ਫੁੱਟ ਗਹਿਰਾਈ ਆ ਜਿਹੜਾ ਗੋਬਿੰਦ ਸਾਗਰ ਡੈਮ, ਸਾਢੇ 1200 ਜਿਹੜੀ ਗਹਿਰਾਈ ਆ ਫੁੱਟ ਜਿਹੜਾ ਹੈਗਾ ਪੌਂਗ ਡੈਮ, ਤਾਂ ਇੰਨੀ ਗਹਿਰਾਈ ਤੁਸੀਂ ਕਿੱਥੋਂ ਲੈ ਕੇ ਆਓਗੇ ਇਨ ਪਲੇਨ? ਔਰ ਜੇ ਤੁਸੀਂ ਇਸ ਕਿਸਮ ਦਾ ਰਿਜ਼ਰਵਾਇਰ ਬਣਾਓਗੇ, ਚਾਈਨਾ ਨੇ ਜ਼ਰੂਰ ਬਣਾਏ ਆ, ਉਹਨਾਂ ਨੇ ਮਤਲਬ ਮਿਨੀਮਮ ਪੀਰੀਅਡ 10 ਸਾਲ 'ਚ ਬਣਾਏ ਆ। ਗਡਕਰੀ ਸਾਹਿਬ ਕਿਸ ਕਿਸਮ ਦੀ ਇਰਿਸਪੋਂਸੀਬਲ ਸਟੇਟਮੈਂਟ ਹੈ? ਹੀ ਇਜ਼ ਅ ਕੈਬਨਿਟ ਰੈਂਕ ਮਿਨਿਸਟਰ, ਹੀ ਸ਼ੁੱਡ ਹੈਵ ਥੋਟ ਐਂਡ ਟਾਕ ਟੂ ਦੀ ਐਕਸਪਰਟਸ ਵੀ, ਇਹ ਹੋ ਸਕਦਾ। ਦੂਸਰੀ ਇੰਪੋਰਟੈਂਟ ਗੱਲ ਆ, ਇਹ ਇੰਟਰਨੈਸ਼ਨਲ ਟ੍ਰੀਟੀ ਆ, ਅਸੀਂ ਅਪਰ ਰਿਪੇਰੀਅਨ ਆ, ਉਹ ਹੈਗੇ ਲੋਅਰ ਰਿਪੇਰੀਅਨ। ਇਫ ਯੂ ਸਟਾਪ ਵਾਟਰ ਤਾਂ ਪਤਾ ਕੀ ਹੋਣਾ? ਇਹੀ ਕਿਊ ਲੈ ਕੇ ਚਾਈਨਾ ਨੇ ਬ੍ਰਹਮਪੁੱਤਰਾ ਨਾਲ ਇੱਕ ਡਰੋਪ ਨਹੀਂ ਤੁਹਾਨੂੰ ਪਾਣੀ ਲੈ ਦੇਣਾ, ਕਿਉਂਕਿ ਉਹ ਅਪਰ ਰਿਪੇਰੀਅਨ ਆ ਚਾਈਨਾ, ਤੇ ਇੰਡੀਆ ਹੈਗਾ ਲੋਅਰ ਰਿਪੇਰੀਅਨ। ਸੋ ਫਾਰ ਬ੍ਰਹਮਪੁੱਤਰਾ ਇਹ ਪੁਆਇੰਟ ਤੇ ਵੀ ਆਣਾ ਸੀਗਾ ਮੈਂ, ਪਰ ਤੁਸੀਂ ਪਹਿਲਾਂ ਇਸ ਨੂੰ ਚੱਕਿਆ। ਚਲੋ ਮੈਂ ਚੁੱਪ ਕਰ ਜਾਣਾ, ਅਸੀਂ ਇਸ ਪੁਆਇੰਟ ਤੇ ਵੀ ਚਰਚਾ ਕਰਾਂਗੇ, ਕਿਉਂਕਿ ਚਾਈਨਾ ਜਿਹੜਾ ਹੈਗਾ ਉਸਦੀ ਪਾਕਿਸਤਾਨ ਦੇ ਨਾਲ ਨੇੜਤਾ ਜਿਹੜੀ ਹੈਗੀ ਉਹ ਕਿਸੇ ਤੋਂ ਲੁਕੀ ਨਹੀਂ ਹੈਗੀ। ਔਰ ਜੇ ਅਸੀਂ ਪਾਕਿਸਤਾਨ ਦੇ ਨਾਲ ਪਾਕਿਸਤਾਨ ਤੇ ਪ੍ਰੈਸ਼ਰ ਕ੍ਰੀਏਟ ਕਰਦੇ ਹਾਂ ਕਿ ਪਾਕਿਸਤਾਨ ਨੂੰ ਹੈਲਪ ਕਰਨ ਲਈ ਚਾਈਨਾ ਵੀ ਅੱਗੇ ਆ ਸਕਦਾ, ਇਹ ਸਵਾਲ ਵੀ ਉੱਠ ਰਿਹਾ। ਇੱਕ ਛੋਟਾ ਬ੍ਰੇਕ ਲੈ ਰਹੇ, ਛੇਤੀ ਵਾਪਸ ਆਉਂਦੇ। ਕਿ ਪਾਣੀਆਂ ਦੇ ਜੰਗ ਦੀ ਤਿਆਰੀ, ਇਹ ਸਵਾਲ ਹੈਗਾ ਔਰ ਅਹਿਮ ਸਵਾਲ ਜਿਸਦਾ ਜਵਾਬ ਲੱਭਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਪਾਣੀ ਮੋੜਨ ਦਾ ਐਲਾਨ ਕਰਕੇ ਨਿਤਿਨ ਗਡਕਰੀ ਨੇ ਕਿਹੜਾ ਸਿਆਸੀ ਦਬਾਅ ਵਧਾਇਆ? ਮਲਵਿੰਦਰ ਸਿੰਘ ਮਾਲੀ ਸਾਹਿਬ, ਜੇਕਰ ਇਹ ਸਾਰਾ ਕੁਝ ਜਿਸ ਤਰੀਕੇ ਨਾਲ ਡਾਕਟਰ ਢਿੱਲੋਂ ਦੱਸ ਰਹੇ ਹੈ ਔਰ ਜਿਸ ਤਰੀਕੇ ਨਾਲ ਸਿਆਸੀ ਧਿਰਾਂ ਕਹਿ ਰਹੀਆਂ ਨੇ, ਉਸ ਐਂਗਲ ਨਾਲ ਦੇਖਿਆ ਜਾਵੇ ਤਾਂ ਬਿਆਨਬਾਜ਼ੀ ਹੀ ਹੋ ਰਹੀ ਹੈ ਸਿਰਫ, ਕਿਉਂਕਿ ਇੰਨੀ ਛੇਤੀ ਨਾ ਤਾਂ ਕੰਸਟਰਕਸ਼ਨ ਹੋਣੀ ਹੈ, ਇੰਨੀ ਛੇਤੀ ਨਾ ਪਾਣੀ ਰੋਕਿਆ ਜਾਣਾ, ਤਾਂ ਸਿਰਫ ਬਿਆਨਬਾਜ਼ੀ ਕਰਕੇ ਮੁੱਦੇ ਨੂੰ ਵੀ ਭੜਕਾਇਆ ਜਾ ਰਿਹਾ। ਦੇਖੋ ਜੀ, ਮਸਲਿਆਂ ਨੂੰ ਦੇਖਣ ਦੇ ਦੋ ਤਰੀਕੇ ਨੇ ਜੀ। ਪਹਿਲਾ ਤਰੀਕਾ ਤਾਂ ਇਹ ਆ ਵੀ ਤੁਸੀਂ ਤੁਹਾਡਾ ਜੋ ਮੁਲਕ ਦਾ ਸੰਵਿਧਾਨ ਆ, ਜੋ ਰਿਪੇਰੀਅਨ ਲਾ ਲਾ ਲਾ, ਜੋ ਤੁਹਾਡੀਆਂ ਕੌਮਾਂਤਰੀ ਸੰਧੀਆਂ ਨੇ ਜਿਨ੍ਹਾਂ ਨੂੰ ਦੁਨੀਆ ਮਾਨਤਾ ਦਿੰਦੀ ਆ, ਤੁਸੀਂ ਮਸਲਿਆਂ ਨੂੰ ਉਹਨਾਂ ਦੇ ਪ੍ਰਸੰਗ ਦੇ ਵਿੱਚ ਵਿਚਾਰੋ, ਉਹਦੇ ਵਿੱਚ ਜੋ ਤੁਹਾਡੇ ਹਿੱਤ ਬਣਦੇ ਨੇ, ਇੰਟਰਸਟ ਬਣਦੇ ਨੇ, ਉਹਨਾਂ ਖਾਤਰ ਪਰਸਿਊ ਕਰੋ, ਲੜੋ। ਦੂਜਾ ਤਰੀਕਾ ਇਹ ਆ ਵੀ ਇਹਨਾਂ ਮਸਲਿਆਂ ਨੂੰ ਉਲਝਾਉਣ ਲਈ ਤੁਸੀਂ ਸਿਆਸੀ ਰੋਟੀਆਂ ਕਿਵੇਂ ਸੇਕਣੀਆਂ। ਸਾਡਾ ਸਭ ਤੋਂ ਵੱਡਾ ਦੁਖਾਂਤ ਪੰਜਾਬ ਦਾ ਇਹ ਆ, ਕਿਉਂਕਿ ਇਹਦਾ ਸੰਬੰਧ ਪੰਜਾਬ ਨਾਲ ਵੀ ਜੁੜਦਾ, ਵੀ ਪੰਜਾਬ ਦੇ ਪਾਣੀਆਂ ਦੇ ਮਸਲੇ ਨੂੰ ਭਾਰਤ ਦੇ ਸੰਵਿਧਾਨ ਅਨੁਸਾਰ, ਇੰਟਰਨੈਸ਼ਨਲ ਕਾਨੂੰਨ ਦੇ ਅਨੁਸਾਰ ਵਿਚਾਰਿਆ ਨਹੀਂ ਗਿਆ। ਇਹਨਾਂ ਨੂੰ ਹਰ ਇੱਕ ਪਾਰਟੀ ਨੇ, ਲੀਡਰਾਂ ਨੇ ਆਪੋ ਆਪਣੀ ਸਿਆਸੀ ਹਿੱਤਾਂ ਦੇ ਮੁਤਾਬਕ ਵਿਚਾਰਿਆ, ਜਿਹਦੇ ਕਰਕੇ ਸਾਰੇ ਸਿਆਪੇ ਖੜੇ ਹੋ ਰਹੇ ਨੇ। ਜਿਹੜਾ ਗਡਕਰੀ ਸਾਹਿਬ ਦਾ ਬਿਆਨ ਆ, ਗੈਰ ਗੰਭੀਰ ਬਿਆਨ ਆ ਇਹ, ਜਿਹਨੂੰ ਆਪਾਂ ਕਹਿ ਦਈਏ ਵੀ ਫੋਕਾ ਦਬਕਾ, ਇਹਦਾ ਕੋਈ ਮਤਲਬ ਨਹੀਂ, ਪਰ ਇਹਦਾ ਪੋਲੀਟੀਕਲ ਮਤਲਬ ਬਹੁਤ ਵੱਡਾ। ਜਿਹੜਾ ਇੱਕ ਪਾਕਿਸਤਾਨ ਦੇ ਖਿਲਾਫ ਇੱਕ ਨਫ਼ਰਤ ਫੈਲਾਈ ਜਾ ਰਹੀ ਆ, ਪਾਕਿਸਤਾਨ ਦੇ ਖਿਲਾਫ ਇੱਕ ਦੇਸ਼ ਨੂੰ ਖੜਾ ਕੀਤਾ ਜਾ ਰਿਹਾ, ਇੱਕ ਤਾਂ ਇਹ ਆ ਨਾ ਜੀ ਵੀ ਤੁਸੀਂ ਉਸ ਹਮਲੇ ਨਾਲ ਉਹਦੇ ਨਾਲ ਜੁੜੀਆਂ ਗੱਲਾਂ ਤੇ ਉਹ ਕਰੋ, ਕਿਉਂਕਿ ਇਹਦੇ ਵਿੱਚ ਪੰਜਾਬ ਦਾ ਇੰਟਰਸਟ ਬਹੁਤ ਵੱਡਾ। ਤੇ ਕਿਹਾ ਨਾਲ ਇਹ ਜਾ ਰਿਹਾ ਵੀ ਇਹ ਪਾਣੀ ਆ ਜਿਹੜਾ ਇਹ ਚੱਕ ਕੇ ਅਸੀਂ ਜਮਨਾ ਦੇ ਵਿੱਚ ਪਾਵਾਂਗੇ। ਤੁਸੀਂ ਇਹ ਦੇਖੋ, ਪਹਿਲਾਂ ਤੁਸੀਂ ਇਹ ਦੇਖੋ ਵੀ ਇਹ ਜਦੋਂ ਪੰਜਾਬ ਦਾ ਪਾਣੀ ਆ, ਇਹਦੀ ਵੀ ਇੱਕ ਹਿਸਟਰੀ ਆ ਨਾ ਜੀ। ਪਹਿਲਾਂ ਤਾਂ ਜਦੋਂ ਪਾਕਿਸਤਾਨ ਨਾਲ ਵੰਡ ਹੋਇਆ, ਅਸੀਂ ਉਦੋਂ ਰਾਜਸਥਾਨ ਨੂੰ ਇਹਦੇ ਵਿੱਚ ਸ਼ਾਮਿਲ ਕੀਤਾ। ਇੱਕ ਹਿਸਾਬ ਨਾਲ ਜੇ ਆਪਾਂ ਦੇਖੀਏ, ਉਹ ਤੇ ਚਾਹੇ ਦਬਾਅ ਪਾ ਲਓ ਪਾਕਿਸਤਾਨ ਤੇ, ਚਾਹੇ ਠੱਗੀ ਲਾ ਲਓ। ਉਦੋਂ ਬਾਅਦ ਹਰਿਆਣਾ ਤਾਂ ਕਦੇ ਪੰਜਾਬ ਦਾ ਹਿੱਸੇ ਨਹੀਂ ਰਿਹਾ, ਜਿਹੜਾ ਪੰਜਾਬ ਸੀ ਉਹਨੂੰ ਰਾਇਲਟੀ ਰਾਜਸਥਾਨ ਵੀ ਦਿੰਦਾ ਰਿਹਾ, ਰਿਆਸਤ ਪਟਿਆਲਾ ਵੀ ਦਿੰਦੀ ਰਹੀ। ਉਦੋਂ ਬਾਅਦ ਧਾਰਾ 78 ਆ ਗਈ, ਉਹਦੇ ਵਿੱਚ ਤੁਸੀਂ ਸਤਲੁਜ ਤੇ ਦਰਿਆ ਸ਼ਾਮਿਲ ਕਰ ਲਏ। ਉਦੋਂ ਬਾਅਦ 1976 ਚ ਤੁਸੀਂ ਇੱਕ ਹੋਰ ਪੱਤਰ ਜਾਰੀ ਕਰਤਾ, ਜਿਹਦੇ ਵਿੱਚ ਰਾਵੀ ਦੇ ਪਾਣੀ ਦੇ ਵੰਡ ਨੂੰ ਵੀ ਹਰਿਆਣਾ ਦੀ ਵੰਡ ਨਾਲ ਸ਼ਾਮਿਲ ਕਰ ਲਿਆ ਜੀ, ਤੇ ਸਾਂਝੇ ਪੰਜਾਬ ਦੇ ਨਾਲ ਜਮਨਾ ਲੱਗਦੀ ਸੀ ਉਹਨੂੰ ਸੇਫ ਰੱਖ ਲਿਆ ਦਿੱਲੀ ਲਈ ਤੇ ਹਰਿਆਣਾ ਲਈ। ਸੋ ਇਹ ਪੰਜਾਬ ਵਿਰੁੱਧ ਸਿਆਸਤ ਵੀ ਆ ਇੱਕ, ਕਿਉਂਕਿ ਪੰਜਾਬ ਦਾ ਹਾਲਤ ਇਹ ਹੈ ਨਾ ਜੀ, ਨਾਨੀ ਖਸਮ ਕਰੇ ਦੋ ਤਾਂ ਚੱਟੀ ਭਰੇ, ਜਦੋਂ ਵੀ ਕ੍ਰਾਈਸਿਸ ਹੁੰਦਾ ਕੀਮਤ ਪੰਜਾਬ ਤੋਂ ਵਸੂਲੀ ਜਾਂਦੀ ਆ, ਨਾ ਦੇਸ਼ ਦਾ ਵਰਤਿਆ ਜਾਂਦਾ। ਮੈਂ ਕਹਿੰਦਾ ਕੋਈ ਵੀ ਹਮਲਾ ਹੋ ਜਾਂਦਾ, ਵਾਹਗਾ ਬਾਰਡਰ 'ਤੇ ਟਰੱਕ ਕਿਉਂ ਜਾਮ ਹੋ ਗਏ ਜੀ, ਬੰਬੇ ਤੇ ਕਰਾਚੀ ਦਾ ਵਪਾਰ ਕਿਉਂ ਨਹੀਂ ਜਾਮ ਹੋ ਰਿਹਾ? ਮਤਲਬ ਸਵਾਲ ਇਹ ਆ ਵੀ ਕਿਤੇ ਵੀ ਘਟਨਾ ਹੁੰਦੀ ਆ, ਕਟਕਾ ਕੇ ਪੰਜਾਬ ਤੇ ਚੜ੍ਹ ਜਾਂਦਾ ਵੀ ਦੇਸ਼ ਭਗਤੀ ਦਾ ਸਬੂਤ ਦਿਓ ਤੇ ਪਾਕਿਸਤਾਨ ਦੇ ਖਿਲਾਫ ਤਲਵਾਰਾਂ ਖਿੱਚੋ। ਵਪਾਰ ਬੰਦ, ਬਾਰਡਰ ਬੰਦ, ਹੁਣ ਵੀ ਉੱਥੇ ਲੱਖਾਂ ਦਾ ਮਾਲ ਆ ਜਿਹੜਾ ਟਰੱਕ ਉੱਥੇ ਖੜੇ ਨੇ ਰੋਕ ਤੇ, ਖਰਾਬ ਹੋ ਰਿਹਾ, ਕਸਟਮ ਡਿਊਟੀ ਵਧਾ ਤੀ 1 ਲੱਖ ਤੋਂ ਕਰਕੇ, ਪਰ ਇਹ ਬੰਬੇ ਤੇ ਕਿਉਂ ਨਹੀਂ ਲਾਗੂ ਹੁੰਦਾ ਕਰਾਚੀ ਤੇ? ਸੋ ਸਵਾਲ ਇਹ ਆ, ਇਹ ਪੰਜਾਬ ਦੇ ਨਾਲ ਇੱਕ ਵਿਤਕਰਾ ਵੀ ਆ, ਪੰਜਾਬ ਦੇ ਹਿੱਤਾਂ ਨੂੰ ਅਣਗਲਿਆਂ ਕਰਨਾ ਵੀ। ਹਰਜੀਤ ਸਿੰਘ ਭੁੱਲਰ, ਕੀ ਇਸ ਬਿਆਨ ਦਾ ਨਾਗਪੁਰ ਕਨੈਕਸ਼ਨ ਹੈ? ਦੇਖੋ, ਜਿਹੜਾ ਕੋਈ ਵੀ ਬਿਆਨ ਆ ਰਿਹਾ ਹੈ, ਸੰਘ ਨੇ ਜਿਹੜਾ ਤੁਸੀਂ ਨਾਗਪੁਰ ਨਾਲ ਕਨੈਕਸ਼ਨ ਲੈ ਕੇ ਆਉਂਦੇ ਹੋ ਹਮੇਸ਼ਾ ਬੀਜੇਪੀ ਦਾ, ਨਿਤਿਨ ਗਡਕਰੀ ਦੇ ਬਿਆਨ ਇਸ ਤਰੀਕੇ ਦੇ ਆਏ ਜਿਸ ਤੇ ਬਾਅਦ ਵਿੱਚ ਐਕਸਪਲੇਨੇਸ਼ਨਸ ਹੋਈਆਂ ਨੇ? ਫਿਰ ਮੈਂ ਸਿੱਧੇ ਦੱਸਾਂ ਕਿ ਅਗਰ ਸੰਘ ਨੇ ਕੋਈ ਬਿਆਨ ਦੇਣਾ ਹੋਏਗਾ, ਨਾਗਪੁਰ ਤੋਂ ਕੋਈ ਰਿਲੀਜ਼ ਕਰਨਾ ਹੋਏਗਾ, ਤੇ ਮੋਹਨ ਭਾਗਵਤ ਜੀ ਨੂੰ ਕਿਸੇ ਡਰ ਨਹੀਂ ਮਾਰਿਆ ਹੋਇਆ ਵੀ ਉਹ ਨਹੀਂ ਕਰ ਸਕਦੇ, ਠੀਕ ਹੈ? ਮਾਨਯ ਮੋਹਨ ਭਾਗਵਤ ਜੀ ਡਾਇਰੈਕਟ ਬਿਆਨ ਕਰਦੇ ਨੇ, ਉਹਦੇ
सरकार अगर ठीक नहीं चल रही खिलाफ बयान करते हैं इस करके वो जो उन्होंने करना हैगा तो बेधड़क होकर करेंगे। गडकरी जी ने अपने लैवल से बयान दिता है, सरकार के नुमाइंदे होने बयान दिता उन्होंने और उन्होंने कुछ सोच समझ के बयान दिता होगा, ये नहीं कि वो बेवकूफ ने भी हाँ भी एवं नहीं मंत्री बने फिरते। ठीक है, दूसरी जी गल आ रही है कि कराची बंद नहीं होया है, मैं हम सुन रहा तुम खबर भी देखो और बाकी सारा पढ़ के देखो सारी जगह तो ही व्यापार बंद होया है इस टाइम। कराची बंदरगाह के उत्ते भी जो समान है उस तरह लोड पिया है उतों आ नहीं रहा इस टाइम, जी 200% एक्साइज ड्यूटी लगी कोई कला बाघा बॉर्डर से या अटारी से नहीं लगी हैगी, सारे बॉर्डर से लगी है, सारे सोर्सिस उत्ते लगी है, जो भी समान होना सारे से लगी है। इस करके कला तुम पंजाब तो हो गए कला पंजाब का एक लोगों के गलत फहमी पाने की कोशिश ना करो कि सरकार बीजेपी की है, हिंदुत्व है तो पंजाबी है तो वह रला के इनू होर ही एक जो नवा एक चेहरा ना वो करने की कोशिश ना करो। इनू मतलब सरकार तुम घट्टो घट देश दे गल करो, तुम जिहड़ा आ चल रहा है इस टाइम इस देश की गल करो। जे कांग्रेस है कांग्रेस होर तरीके गल कर रही है, मैं आ सुन के बड़ा हैरान होया भी वो सारे मुद्दे तुम हम मतलब सिखां दे अतवाद नाल जोड़ना चाहते हो, मतलब तुम उन्होंने भड़का के हम इतने भी एक अतवाद क्रिएट करना चाहते हो। नहीं जी मेरा मेरा एक मिनट मेरा सवाल यह आ भी ड्यूटी खत्म करने नाल दर्जा देने नाल ओवरऑल सारे असर पिया पर हमले का असर जो पहला कितने नहीं पैंदा सी हमेशा ही पंजाब ते पैंदा, ड्यूटी का असर सारे ते पिया जनाब, जिहड़े जिहड़े 40 40 40 जिहड़े फौजी शहीद होए ने, जिहड़े 40 फौजी शहीद होए ने हिंदुस्तान दे हर नुक्कर चो शहीद होए है, पंजाब चो चार होए है, इहदा फर्क हर थां नूं पैंदा है सारे हिंदुस्तान नूं पैंदा है। इहनूं इक ना मोनोपोलाइज करके ना तुसीं हिंदुस्तान जिहड़ी इस मुद्दे ते गल कर रहा है वो कितने नजर ही नहीं आ रही, फिर जिहड़ी सख्ती दी गल हिंदुस्तान कर रहा है जिहड़ी सख्ती दी गल भारत दे लोक कर रहे ने ਉਹ ਨਜ਼ਰ ਨਹੀਂ ਆ ਰਹੀ, ਇੱਕ ਦਬਾਅ ਜ਼ਰੂਰ ਦਿਖਾਇਆ ਜਾ ਰਿਹਾ ਵੀ ਅਸੀਂ ਦਬਾਅ ਕ੍ਰੀਏਟ ਕਰ ਰਹੇ ਹਾਂ। ਇਸ ਤਰ੍ਹਾਂ ਹੈ ਕਿ ਉਹ ਜਿਹੜੀ ਨਜ਼ਰ ਜਿਹੜੀ ਆ ਰਹੀ ਹੈ ਸ਼ਾਇਦ ਤੁਸੀਂ ਅੱਜ ਜਿਹੜਾ ਪਾਕਿਸਤਾਨ ਦੇ ਜਨਰਲ ਨੇ ਆ ਕੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਤੇ 1947 ਤੋਂ ਲੈ ਕੇ ਤੇ ਅੱਜ ਤੱਕ ਦਾ ਉਹਨੇ ਬੜਾ ਵੇਰਵਾ ਦਿੱਤਾ ਹੈ ਉਹ ਨਹੀਂ ਸੁਣਿਆ, ਇਹ ਦਬਾਅ ਹੀ ਹੈ। ਜੇ ਸਾਡੇ ਜਨਰਲ ਨੇ ਅੱਜ ਬਹਿ ਕੇ ਸਟੇਟਮੈਂਟ ਦਿੱਤੀ ਸੀ ਉਹਨਾਂ ਨੂੰ ਧਮਕੀ ਦਿੱਤੀ ਹੈ ਤੇ ਅੱਜ ਉਹਨਾਂ ਨੂੰ ਫਰੰਟ ਤੇ ਆ ਕੇ ਤੇ ਬੜਾ ਕੁਝ ਦੱਸਣਾ ਪਿਆ ਜੀ ਸਾਡੇ ਤੇ ਟੈਰਰਿਜ਼ਮ, ਉਹਨਾਂ ਨੇ ਤੁਹਾਨੂੰ ਅੱਜ ਹਿੰਦੁਸਤਾਨ ਦਾ ਟੈਰਰਿਜ਼ਮ ਉੱਥੇ ਦਿਖਾਉਣਾ ਸ਼ੁਰੂ ਕਰਤਾ, ਅੱਜ ਉਹਨਾਂ ਨੂੰ ਆ ਕੇ ਖੜੇ ਹੋਣਾ ਪਿਆ। ਬ੍ਰਿਗੇਡੀਅਰ ਕਾਲੋ ਬ੍ਰਿਗੇਡੀਅਰ ਕਾਲੋ ਇੱਕ ਇੱਕ ਜੰਗ ਜਿਹੜੀ ਮੈਦਾਨ ਵਿੱਚ ਲੜੀ ਜਾਂਦੀ ਸੀ, ਮੈਂ ਰੇਡੁਕਸ ਨੂੰ ਤੁਹਾਡੇ ਕੋਲ ਆ ਰਿਹਾ, ਇੱਕ ਜੰਗ ਜਿਹੜੀ ਮੈਦਾਨ ਵਿੱਚ ਆਮੋ ਸਾਹਮਣੇ ਲੜੀ ਜਾਂਦੀ ਸੀ ਹੁਣ ਸਿਰਫ ਬਿਆਨਬਾਜ਼ੀ ਦੇ ਰਾਹੀਂ ਲੜੀ ਜਾਏਗੀ। ਨਹੀਂ ਉਹ ਤੇ ਦੇਖੋ ਇਹ ਸਿਆਸਤ ਹੈ ਪੂਰੀ ਜਿਹੜੀ ਕਿ ਗਰਮਾਈ ਜਾ ਰਹੀ ਹੈ। ਵੈਸੇ ਤੇ ਅਸੂਲ ਹੈ ਕਿ ਐਵਰੀਥਿੰਗ ਇਜ਼ ਫੇਅਰ ਇਨ ਲਵ ਐਂਡ ਵਾਰ। ਲੜਾਈ ਦੇ ਦੌਰਾਨ ਸਿਰਫ ਉਹ ਤੇ ਠੀਕ ਹੈ ਫੌਜਾਂ ਲੜਦੀਆਂ ਨੇ ਆਪਸ ਵਿੱਚੋਂ, ਪਰ ਹਰ ਕਿਸਮ ਦੇ ਹਥਿਆਰ ਦਾ ਇਸਤੇਮਾਲ ਕੀਤਾ ਜਾ ਸਕਦਾ ਐਜ਼ ਅ ਸਟ੍ਰੈਟਜਿਕ ਵੈਪਨ। ਮਗਰ ਇਸ ਕਿਸਮ ਦਾ ਬਿਆਨ ਦੇਣ ਦਾ ਰੈਮੀਫਿਕੇਸ਼ਨ ਇਹਦਾ ਅਸਰ ਕਿ ਅਸੀਂ ਪਹਿਲਾਂ ਸੋਚਣਾ ਹੈ ਕਿ ਸਾਰੇ ਲੋਕ ਜਾਣਦੇ ਨੇ ਪਾਕਿਸਤਾਨ ਵੀ ਜਾਣਦਾ, ਜਿੱਦਾਂ ਕਿ ਰਾਵੀ ਅਤੇ ਬਿਆਸ ਦਾ ਸਾਡਾ ਫਾਲਤੂ ਪਾਣੀ ਪਾਕਿਸਤਾਨ 'ਚ ਜਾ ਰਿਹਾ, ਕੀ ਅਸੀਂ ਉਹਨੂੰ ਡੱਕਿਆ, ਕੀ ਅਸੀਂ ਉਹਦਾ ਇਸਤੇਮਾਲ ਕੀਤਾ। ਹੁਣ ਜਿਹੜਾ ਪਾਣੀ 20% ਜਿਹੜਾ ਫਲੋ ਕਰ ਰਿਹਾ ਪਾਕਿਸਤਾਨ ਨੂੰ ਅਤੇ ਉਹ ਹਾਲੇ ਇਸਤੇਮਾਲ ਨਹੀਂ ਕੀਤਾ ਜਾ ਸਕਦਾ ਇੰਨੀ ਜਲਦੀ, ਬੜੀ ਵੱਡੀ ਕੰਸਟਰਕਸ਼ਨ ਐਬਿਲਿਟੀ ਦੀ ਲੋੜ ਹੈ, ਇਨਫਰਾਸਟਰਕਚਰ ਦੀ ਲੋੜ ਹੈ, ਡੈਮ ਦੇ ਵਿੱਚ ਪਾਣੀ ਉਹਦੀ ਟੈਕਨੀਕੈਲਿਟੀਜ਼ ਉਹਦੇ ਬਾਰੇ ਵੀ ਪਹਿਲਾਂ ਬਗਲਿਹਾ ਡੈਮ ਹੈ ਜੈਸੇ ਉਹਦੇ ਬਾਰੇ ਵੀ ਪਹਿਲਾਂ ਵਿਵਾਦ ਹੋਇਆ ਅਤੇ ਉਹ ਵੀ ਫਿਰ ਸਾਡੇ ਹੱਕ 'ਚ ਫੈਸਲਾ ਜ਼ਰੂਰ ਹੋਇਆ। ਕਹਿਣ ਤੋਂ ਮਤਲਬ ਇਹ ਵੇ ਕਿ ਇੱਕ ਸਿਆਸੀ ਬਿਆਨ ਮਗਰ ਇਹ ਵੈਪਨ ਜ਼ਰੂਰ ਹੈਗਾ, ਸਿਰਫ ਇੱਕ ਫੌਜ ਹੀ ਵੈਪਨ ਨਹੀਂ ਹੈਗੇ ਜੰਗ ਦੇ ਵਿੱਚ। ਇਸ ਇਸ ਵੇਲੇ ਇਸ ਹਥਿਆਰ ਨੂੰ ਵਰਤਣਾ, ਇਸ ਸਿਆਸੀ ਬਿਆਨ ਨੂੰ ਇੱਕ ਵੈਪਨ ਵਜੋਂ ਵਰਤਣਾ ਰਾਈਟ ਟਾਈਮ ਸੀਗਾ ਨਹੀਂ, ਜਾਂ ਸਿਰਫ ਇਹ ਕਿ ਬਿਆਨ ਦੇ ਦਿੱਤਾ ਗਿਆ ਉਸ ਤੋਂ ਬਾਅਦ ਹੁਣ ਸੋਚਿਆ ਜਾ ਰਿਹਾ? ਬਿਆਨ ਦੇ ਕੇ ਤੇ ਫਿਰ ਉਹ ਵੀ ਪਤਾ ਚੱਲਦਾ, ਉਹ ਦੁਸ਼ਮਣੀ ਪਤਾ ਚੱਲਦਾ ਕਿ ਇਸ ਬਿਆਨ ਦੇ ਵਿੱਚ ਕੋਈ ਦਮ ਨਹੀਂ ਹੈਗਾ ਕਿ ਜੇ ਬਿਆਨ ਦਿੱਤਾ ਹੈ ਤੇ ਉਹਦਾ ਕੋਈ ਅਸਰ ਵੀ ਹੋਣਾ ਚਾਹੀਦਾ। ਡਾਕਟਰ ਸੰਧੂ ਦੇਖੋ ਜੀ, ਇਹ ਗੱਲਾਂ ਬੀਜੇਪੀ ਵਾਲੇ ਹਮੇਸ਼ਾ ਬਹੁਤ ਵੱਡੀਆਂ ਵੱਡੀਆਂ ਨੈਸ਼ਨਲਿਜ਼ਮ ਦੀਆਂ ਕਰਦੇ ਆ, ਦਬਾਅ ਪਾ ਰਹੇ ਆ, ਪਾਣੀ ਰੋਕ ਦਿਆਂਗੇ, ਪਾਣੀ ਬੰਦ ਕਰ ਦਿਆਂਗੇ, ਰੋਟੀ ਪਾਣੀ ਬੰਦ ਕਰ ਦਿਆਂਗੇ ਇੱਕ ਤਰ੍ਹਾਂ ਦਾ, ਜੇ ਪਾਣੀ ਹੈ ਨਹੀਂ ਤਾਂ ਰੋਟੀ ਵੀ ਨਹੀਂ ਹੋਣੀ। ਜਿੱਦਣ ਅਟੈਕ ਹੁੰਦਾ 3 ਵਜੇ ਸਾਰੀ ਦੁਨੀਆ ਨੂੰ ਹਿੰਦੁਸਤਾਨ 'ਚ ਪਤਾ ਲੱਗ ਗਿਆ ਕਿ ਅਟੈਕ ਹੋ ਗਿਆ, 40 ਬੰਦੇ ਮਰ ਗਏ। ਇਹ ਨਹੀਂ ਕਿਹਾ ਵੀ 4 ਮਰ ਗਏ, 4 ਤੋਂ 10 ਕਰਦੇ 40 ਹੋਏ ਆ, ਉਹਨਾਂ ਨੇ ਕਿਹਾ 40 ਪੀਪਲ ਹੈਵ ਡਾਈਡ। 3 ਚੋਟੀ ਦੇ ਬੀਜੇਪੀ ਦੇ ਆਗੂ ਉਸ ਤੋਂ ਬਾਅਦ ਵੀ ਸਿਆਸੀ ਰੈਲੀਆਂ ਐਡਰੈਸ ਕਰ ਰਹੇ ਹੈ, ਪ੍ਰਧਾਨ ਮੰਤਰੀ ਨਿਤਿਨ ਆਪਣਾ ਯੋਗੀ ਆਦਿੱਤਿਆ ਨਾਥ ਅਤੇ ਮਨੋਜ ਤਿਵਾੜੀ। ਇਹ ਇਹਨਾਂ ਨੂੰ ਇਹ ਪੁੱਛਿਆ ਜਾਵੇ, ਪ੍ਰਧਾਨ ਮੰਤਰੀ ਜੀ 40 ਅੱਜ ਸ਼ਹੀਦ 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 ਲਈ ਜਾਂਦੇ ਹੋ ਤੁਸੀਂ, ਕੋਈ ਤੁਹਾਡਾ ਬੰਦਾ
ਉਹਨਾਂ ਪਹਿਲੇ ਦੋ ਦਿਨਾਂ ਦੇ ਵਿੱਚ ਉਹਨਾਂ ਦੇ ਘਰੇ ਗਿਆ ਪੁੱਛਣ, ਅਗਲੇ ਦਿਨ ਫਿਰ ਬੰਬੇ ਰੈਲੀ ਹੈ, ਕੁਮਾਓਂ ਦੇ ਵਿੱਚ ਬੈਠ ਕੇ ਕਾਰਬੇਟ ਪਾਰਕਟ ਦੇ ਵਿੱਚ ਬੈਠ ਕੇ ਥਰੂ ਸਕਰੀਨ LED ਸਕਰੀਨ ਰੈਲੀ ਐਡਰੈਸ ਕੀਤੀ ਹੈ ਪ੍ਰਧਾਨ ਮੰਤਰੀ ਜੀ ਨੇ ਨੌਰਥ ਈਸਟ ਦੀ। ਵਾਟ ਨੈਸ਼ਨਲਿਜ਼ਮ ਆਰ ਯੂ ਟਾਕਿੰਗ ਅਬਾਊਟ? ਇਹਨਾਂ ਦੇ ਪੈਰ ਥੱਲੇ ਆ ਗਿਆ ਬਟੇਰਾ। ਇਹ ਦੇਖੋ ਵੱਡੀ ਵਿਵਾਦ ਦਾ ਸਵਾਲ ਹੈ, ਪਾਕਿਸਤਾਨ ਹੱਥ 'ਚ ਅੜੀ ਜਾਂਦਾ ਵੀ ਸਾਡਾ ਕੰਮ ਨਹੀਂ ਗਾ ਇਹ, ਠੀਕ ਹੈ ਜੀ। ਇਹ ਇੱਕਦਮ ਹੁਣ ਇਹਨਾਂ ਨੂੰ ਹੋ ਗਿਆ ਵੀ ਇਹ, ਪਹਿਲੀ ਗੱਲ ਤਾਂ ਇੱਥੋਂ ਆਪਾਂ ਇਹ ਲੈ ਲਈਏ ਸਿੰਪਲ ਜੀ ਗੱਲ ਕਿ BJP ਦਾ 3-4 ਸਟੇਟ 'ਚ ਹਾਰਨਾ ਇਹਨਾਂ ਨੂੰ ਰਾਸ ਨਹੀਂ ਆਇਆ ਗਾ, ਦੇ ਐਕਸਪੈਕਟਡ ਬਿਗ ਵਿਨਸ, ਨਹੀਂ ਹੋਇਆ। ਮੋਦੀ ਜੀ ਵਾਲਾ ਉਹ ਲਿਫਾਫਾ ਜਿਹਾ ਫਟ ਗਿਆ ਉਹ। ਹੁਣ ਇਹਨਾਂ ਨੂੰ ਇਹ ਖਤਰਾ ਵੀ ਹੁਣ 2019 ਦੇ ਵਿੱਚ NDA ਦੇ ਨਾਲ ਰਲ ਕੇ ਸਰਕਾਰ ਬਣ ਸਕਦੀ ਹੈ ਕਿ ਨਹੀਂ ਬਣ ਸਕਦੀ ਹੈ, ਇੰਡੀਕੇਸ਼ਨ ਆ ਕਿ ਨਹੀਂ ਬਣਨੀ, ਇੱਕ ਬਹੁਤ ਵੱਡੀ ਗੱਲ ਹੋਊਗੀ ਤਾਂ ਲੋਕ ਮੁੜਨਗੇ। ਵੱਡੀ ਗੱਲ ਕੀ ਹੋ ਸਕਦੀ ਹੈ? ਪੋਲਰਾਈਜੇਸ਼ਨ ਆਫ ਹਿੰਦੂ ਵੋਟ ਔਨ ਐਨੀ ਪ੍ਰੋਟੈਕਸਟ, ਚਾਹੇ ਪਾਕਿਸਤਾਨ ਨਾਲ ਲੜਾਈ ਛੇੜ ਲਓ ਚਾਹੇ ਕਿਸੇ ਨਾਲ ਕਰ ਲਓ, ਹੁਣ ਪਾਣੀਆਂ ਦਾ ਮਸਲਾ ਛੇੜ ਲਿਆ, ਇੱਕ ਕਿਤੇ ਨਹੀਂ ਨਿਕਲਣਾ, ਹੁਣ ਤੱਕ ਤਾਂ ਨਿਕਲਿਆ ਨਹੀਂ। ਇਟ ਇਜ਼ ਓਨਲੀ ਏ ਪਲੋਏ ਟੂ ਗੇਨ ਸਿੰਪਥੀ ਫਰੋਮ ਦੀ ਮੈਜੋਰਿਟੀ ਹਿੰਦੂ ਕਮਿਊਨਿਟੀ। ਔਰ ਤੁਸੀਂ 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 ਤਾਂ ਖੁਦ ਬੈਠੇ ਹੋ ਐਂਕਰ ਹੋ, ਤੁਹਾਡੇ ਪ੍ਰੈਸ ਦੇ ਵਿੱਚੋਂ ਹਾਊ ਮੱਚ ਆਫ ਵੈਨਮ ਇਜ਼ ਕਮਿੰਗ ਆਊਟ ਆਫ ਆਵਰ ਓਨ ਪੀਪਲ ਅਗੇਂਸਟ ਪਰਸਨ ਲਾਈਕ ਨਵਜੋਤ ਸਿੰਘ ਸਿੱਧੂ, ਜਿਹਨਾਂ ਨੂੰ ਅੱਜ ਕਾਂਗਰਸ ਚੋਣ ਕਰਕੇ ਇਹ ਨੈਸ਼ਨਲਿਟੀ ਕੁਐਸਚਨ ਕਰ ਸਕਦੇ ਆ, ਪਹਿਲਾਂ ਬੜਾ ਨੈਸ਼ਨਲ ਸੀਗਾ। ਅਤੇ ਆਪਦਾ ਇਹਨਾਂ ਦਾ ਖੁਦ ਦਾ ਹੋਮ ਮਿਨਿਸਟਰ ਪਾਰਲੀਮੈਂਟ 'ਚ ਕਹਿ ਰਿਹਾ, ਨਵਜੋਤ ਦਾ ਬਿਆਨ ਬਾਹਰ ਸੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਨੇ ਕਿਹਾ, ਐਂਡ ਹੀ ਇਲੈਬੋਰੇਟਡ ਔਨ ਵਾਟ ਹੀ ਸੈਡ, ਕਿ ਇਟ ਇਜ਼ ਅ ਕੰਡੈਮਨੇਬਲ ਐਕਟ, ਇਟ ਇਜ਼ ਅ ਐਕਟ ਵਿੱਚ ਕੈਨ ਨੈਵਰ ਬੀ ਐਕਸਕਿਊਜ਼, ਬਟ ਯੂ ਕੈਨ ਨਾਟ ਬਲੇਮ ਕੰਟਰੀਜ਼, ਹਾਊ ਵਿਲ ਵੀ ਟਾਕ ਟੂ ਦੈਮ ਇਫ ਵੀ ਜਸਟ ਗਿਵ ਅਪ ਦੀ ਟਾਕਸ, ਦੈਨ ਵੀ ਵਿਲ ਨੈਵਰ ਹੈਵ ਟਾਕਸ ਵਿਦ ਪਾਕਿਸਤਾਨ, ਲੈਟਸ ਡੂ ਇਟ। ਉਹ ਤਾਂ ਬਾਹਰ ਬਿਆਨ ਦੇ ਰਿਹਾ ਪ੍ਰੈਸ ਦੇ ਵਿੱਚ, ਰਾਜਨਾਥ ਸਿੰਘ ਜੀ ਪਾਰਲੀਮੈਂਟ 'ਚ ਬਿਆਨ ਦੇ ਰਹੇ, ਵਰਡ ਟੂ ਵਰਡ ਡਿਟੋ ਕੱਢ ਕੇ ਇੱਥੇ ਵਿਖਾ ਦਿਓ, ਉਹ ਨੈਸ਼ਨਲਿਸਟ ਨੇ, ਠੀਕ। ਅਤੇ ਉਹਦੇ ਉੱਤੇ ਚੱਕਿਆ ਕੀ ਜਾ ਰਿਹਾ, ਹਰ ਇੱਕ ਬੰਦਾ BJP ਦਾ ਵਰਕਰ ਸੋਸ਼ਲ ਮੀਡੀਆ ਭਰਿਆ ਪਿਆ ਗਿਆ ਸਿੱਧੂ, ਅੰਮ੍ਰਿਤਸਰ ਦੇ ਵਿੱਚ ਬੈਨਰ ਲੱਗੇ ਹੋਏ ਇਹਨਾਂ ਦੀ ਪਾਰਟੀ ਦੇ ਲਵਾਏ ਹੋਏ, ਸਿੱਧੂ ਗੱਦਾਰ, ਠੀਕ ਹੈ। ਫੋਕਸ ਆਪਾਂ ਜੇ ਇਸ਼ੂ ਤੇ ਰਹਿੰਦੇ ਜ਼ਿਆਦਾ ਬੈਟਰ ਸੀ, ਇਸ਼ੂ ਹੀ ਹੈ, ਹੋਰ ਅੱਗੇ ਤੱਕ ਚੱਲੇ, ਛੋਟਾ ਬ੍ਰੇਕ ਲੈ ਰਹੇ ਹਾਂ, ਬ੍ਰੇਕ ਤੋਂ ਬਾਅਦ ਵਾਪਸ ਆ ਰਹੇ ਹਾਂ। ਹਰਜੀਤ ਪੁੱਲੋ ਤੁਹਾਡੇ ਕੋਲ ਵੀ ਆਵਾਂਗੇ ਇਸੇ ਸਵਾਲ ਨੂੰ ਲੈ ਕੇ, ਸਵਾਲ ਕਈ ਸਾਰੇ ਚੁੱਕੇ ਗਏ ਨੇ, ਸਵਾਲ ਦਾ ਜਵਾਬ ਵੀ ਤੁਹਾਡੇ ਕੋਲ ਲਵਾਂਗੇ, ਛੋਟਾ ਜਿਹਾ ਬ੍ਰੇਕ ਲੈ ਰਹੇ, ਛੇਤੀ ਵਾਪਸ ਆ ਰਹੇ। ਸਵਾਲ ਇਹੀ ਹੈਗਾ ਕਿ ਪਾਣੀਆਂ 'ਤੇ ਜੰਗ ਦੀ ਤਿਆਰੀ ਹੋ ਰਹੀ ਹੈ, ਕਿਉਂਕਿ ਇਹ ਕਿਹਾ ਗਿਆ ਸੀਗਾ ਕਿ ਜਦੋਂ ਅਗਲੀ ਵਰਲਡ ਜੰਗ ਹੋਈ, ਵਰਲਡ ਵਾਰ ਹੋਵੇਗੀ, ਉਸਦਾ ਮਸਲਾ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਉਸਦਾ ਮਸਲਾ ਹੋਏਗਾ, ਉਸਦਾ ਆਧਾਰ ਹੋਏਗਾ ਪਾਣੀਆਂ ਦੇ ਮੁੱਦੇ 'ਤੇ ਜਿਹੜਾ ਹੈਗਾ ਪੂਰੀ ਦੁਨੀਆ ਵਿੱਚ ਜੰਗ ਵੀ ਹੋ ਸਕਦੀ ਹੈ। ਕੀ ਅਸੀਂ ਉਸ ਜੰਗ ਨੂੰ ਸ਼ੁਰੂ ਕਰਨ ਜਾ ਰਹੇ ਹਾਂ ਇਸ ਤਰੀਕੇ ਦੀ, ਜਿਸ ਤਰੀਕੇ ਦੀ ਬਿਆਨਬਾਜ਼ੀ ਹੋ ਰਹੀ ਹੈ, ਜਿਸ ਤਰੀਕੇ ਦਾ ਮਾਹੌਲ ਕ੍ਰੀਏਟ ਹੋ ਰਿਹਾ, ਔਰ ਜਿਸ ਤਰੀਕੇ ਦੋਹੇ ਮੁਲਕ ਇਸ ਵੇਲੇ ਜਿਸ ਤਣਾਅ ਵਿੱਚ ਨੇ, ਡਾਕਟਰ ਢਿੱਲੋਂ ਇਸ ਸਿਨੈਰੀਓ ਨੂੰ ਦੇਖੀਏ। ਜਿਹੜੀ ਗੱਲ ਡਾਕਟਰ ਸੰਧੂ ਕਹਿ ਰਹੇ ਸੀਗੇ ਉਹ ਪੋਲੀਟੀਕਲੀ ਉਹਨਾਂ ਦਾ ਐਸਪੈਕਟ ਹੋ ਸਕਦਾ ਸਾਰਾ, ਉਹ ਇਸ ਇਸ਼ੂ ਦੇ ਨਾਲ ਸਿੱਧਾ ਰਿਲੇਟਡ ਨਹੀਂ ਹੈਗਾ, ਮੈਂ ਡਾਇਰੈਕਟਲੀ ਕਹਿ ਰਿਹਾ ਇਸ ਚੀਜ਼ ਨੂੰ। ਪਾਣੀਆਂ ਦੇ ਮਸਲੇ ਦੀ ਅਸੀਂ ਗੱਲ ਕਰੀਏ, ਕੀ ਅਸੀਂ ਤਿਆਰੀ ਕਰ ਰਹੇ ਹਾਂ? ਪਾਣੀਆਂ ਦਾ ਮਸਲਾ ਬਹੁਤ ਜ਼ਿਆਦਾ ਸੀਰੀਅਸ, ਬਹੁਤ ਜ਼ਿਆਦਾ ਗੰਭੀਰ ਆ, ਟੈਕਨੀਕਲ ਮਸਲਾ। ਇਹਦੇ 'ਚ ਅਨਫੋਰਚੁਨੇਟਲੀ ਐਵਰੀਬਡੀ ਵਾਂਟਸ ਟੂ ਪੋਕ ਹਿਸ ਔਰ ਹਰ ਨੋਜ਼ ਇਨਟੂ ਇਟ। ਇਸੇ ਤਰ੍ਹਾਂ ਗਦਕਰੀ ਸਾਹਿਬ ਨੇ ਕੀਤਾ, ਮੈਨੂੰ ਤਾਂ ਆਈ ਹੈਡ ਰਿਸਪੈਕਟ ਫਾਰ ਦੈਟ ਮੈਨ, ਦੈਟ ਹੀ ਇਜ਼ ਅ ਸੀਰੀਅਸ ਕਾਇੰਡ ਆਫ ਏ ਮਿਨਿਸਟਰ, ਹੀ ਵੁੱਡ ਗੋ ਇਨ ਟੂ ਦੀ ਡੈਪਥ ਆਫ ਦਾ ਪ੍ਰੋਬਲਮ, ਦੈਨ ਹੀ ਵੁੱਡ ਇਸ਼ੂ ਏ ਸਟੇਟਮੈਂਟ। ਲੇਕਿਨ ਸਟੇਟਮੈਂਟ ਐਸੀ ਬੇਹੂਦਾ ਇਸ਼ੂ ਕੀਤੀ ਹੈ ਜਿਸਦਾ ਨਾਂ ਮੂੰਹ ਅਨ ਸਿਰ ਆ। ਹੁਣ ਦੇਖੋ, ਬ੍ਰਿਗੇਡੀਅਰ ਸਾਹਿਬ ਨੇ ਗੱਲ ਕੀਤੀ ਰਿਜ਼ਰਵਾਇਰ ਦੀ, ਉਹ ਰਿਜ਼ਰਵਾਇਰ 'ਚ ਪਾਣੀ ਤਾਂ ਸਿੱਟੀ ਜਾਓਗੇ, ਅੱਗੇ ਕਿੱਥੇ ਲੈ ਕੇ ਜਾਓਗੇ, ਕੱਢੋਗੇ ਕਿੱਥੇ? ਪੂਰਾ ਸਲੋਪ ਇੱਕ ਮਿੰਟ, ਇਰੀਗੇਸ਼ਨ ਨੈਟਵਰਕ ਬਣਾਉਣਾ ਪੈਂਦਾ ਇੱਕ ਪਿੰਡ ਦੇ ਖੇਤ ਤੱਕ। ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਇੱਕ ਪਿੰਡ ਦੇ ਖੇਤ ਤੱਕ ਕਿਸ ਤਰ੍ਹਾਂ ਕੈਨਾਲ ਜਾਣੀਆਂ, ਕਿਸ ਤਰ੍ਹਾਂ ਛੋਟੀਆਂ ਜਿਹੜੀਆਂ ਜਿਹਨਾਂ ਦੇ ਰਾਹੀਂ ਪਾਣੀ ਜਾਣਾ, ਸੂਏ ਜਾਣੇ ਆ, ਮਤਲਬ ਉਹ ਸਾਰਾ ਨੈਟਵਰਕ ਬਣੇਗਾ ਤਾਂ ਤੁਸੀਂ ਜਾ ਕੇ ਪਾਣੀ ਦੀ ਗੱਲ ਕਰ ਸਕਦੇ ਹੋ। ਦੈਟ ਟੇਕਸ ਈਅਰਸ ਐਂਡ ਈਅਰਸ, ਆਈ ਡੋਂਟ ਨੋ ਹਾਊ ਮੈਨੀ ਈਅਰਸ। ਤੁਸੀਂ ਗੱਲ ਕਰ ਰਹੇ ਹੋ ਇਹ ਜਿਵੇਂ ਇੱਕ ਟੂਟੀ ਬੰਦ ਕਰ ਦੇਣੀ ਹੁੰਦੀ, ਆਪਣੇ ਨੌਕਰ ਨੂੰ ਕਿਹਾ ਫਲਾਨੀ ਟੂਟੀ ਬੰਦ ਕਰ ਦੇ, ਟੂਟੀ ਤਾਂ ਬੰਦ ਹੋਊਗੀ, ਪਰ ਇਹ ਟੂਟੀ ਬੰਦ ਨਹੀਂ ਹੈ। ਇਹ ਮਸਲਾ ਬਹੁਤ ਹੀ ਗੰਭੀਰ, ਬਹੁਤ ਵੱਡਾ, ਔਰ ਇੰਨਾ ਪੈਸਾ ਹਿੰਦੁਸਤਾਨ ਦੇ ਕੋਲ ਤਾਂ ਹੈ ਹੀ ਨਹੀਂ ਹੁਣ ਰਿਜ਼ਰਵੇਅਰ ਉਸ ਕਿਸਮ ਦੀ। ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ, ਜਿਹੜਾ ਭਾਖੜਾ ਹੈ, ਭਾਖੜੇ ਦੇ ਵਿੱਚ 1550 ਫੁੱਟ ਡੀਪ ਡੈਪਥ ਪਾਣੀ ਰਹਿੰਦਾ। ਜੇ ਉਸ ਦੇ ਵਿੱਚ 40 ਫੁੱਟ ਵੀ ਘੱਟ ਜਾਏ ਨਾ ਭੁੱਲਰ ਸਾਹਿਬ, ਕ੍ਰਾਈਸਿਸ ਆ ਜਾਂਦਾ ਕਿ ਕਿਸ ਤਰੀਕੇ ਨਾਲ ਅਸੀਂ ਪਾਣੀ ਅੱਗੇ ਛੱਡਾਂਗੇ ਜਿਹੜਾ ਪੰਜਾਬ ਅਤੇ ਹਰਿਆਣੇ ਨੂੰ। ਇਸੇ ਤਰੀਕੇ ਨਾਲ ਜਿਹੜਾ ਪੌਂਗ ਡੈਮ ਆ ਉਹ 1250 ਫੁੱਟ ਡੀਪ ਆ, ਤੋ ਇੰਨਾ ਡੀਪ ਤੁਸੀਂ ਇੱਕ ਪਲੇਨ ਦੇ ਵਿੱਚ ਜਿੱਥੇ ਐਡੀ ਬੜੀ ਹੈਬੀਟੇਸ਼ਨ ਆ, ਆਬਾਦੀ ਆ, ਲੋਕ ਇੰਚ ਇੰਚ ਜ਼ਮੀਨ ਦੇ ਉੱਤੇ ਮਰ ਰਹੇ ਆ, ਕੱਟ ਰਹੇ ਆ, ਔਰ ਭੁੱਖਮਰੀ ਪਈ ਵੀ ਆ, ਸੂਆ ਟੁੱਟ ਜੇ ਉਹੀ ਅਸੀਂ ਆਪਣੇ
ਮੁਲਕ ਦੇ ਅੰਦਰੂਨੀ ਜਿਹੜੇ ਪਾਣੀ ਦੇ ਮਸਲੇ ਹੈ ਉਹ ਸੁਲਝਾ ਨਹੀਂ ਸਕੇ। ਉਹ ਉਹ ਉਸ ਵਿੱਚ ਅਸੀਂ ਕਿਤੇ ਨਾ ਕਿਤੇ ਫੇਲਿਅਰ ਸਾਬਿਤ ਹੋਏ ਹਾਂ। ਜਦੋਂ ਕੋਰਟ ਵੀ ਇਹ ਕਹਿੰਦੀ ਹੈ ਕਿ ਇਹ ਸਾਰੇ ਮੁੱਦੇ ਗੱਲਬਾਤ ਦੇ ਰਾਹੀਂ ਸੁਲਝਾਏ ਜਾ ਸਕਦੇ ਹੈ, ਪ੍ਰਾਈਮ ਮਿਨਿਸਟਰ ਨੂੰ ਆਥੋਰਾਈਜ਼ ਕੀਤਾ ਜਾ ਸਕਦਾ ਹੈ, ਕਾਵੇਰੀ ਦਾ ਮਸਲਾ ਤੁਸੀਂ ਸੁਲਝਾ ਲਿਆ, ਸੀਐਮ ਨੂੰ ਬਿਠਾ ਕੇ ਜਿਹੜਾ ਹੈਗਾ ਉਹ ਗੱਲ ਕਰ ਸਕਦੇ ਹੈ। ਇਹਨਾਂ ਦੇ ਕਾਵੇਰੀ ਦਾ ਨਹੀਂ ਸੁਲਝਿਆ, ਐਸਵਾਈਐਲ ਨਹੀਂ ਹੋਇਆ, ਅਸੀਂ ਬਾਹਰਲੇ ਮੁਲਕਾਂ ਨੂੰ ਧਮਕੀਆਂ ਦੇਣ ਲੱਗੇ ਕਿ ਅਸੀਂ ਇਹ ਕਰ ਦਾਂਗੇ। ਔਰ ਜਿਹੜੀ ਗੱਲ ਤੁਸੀਂ ਕਹਿ ਰਹੇ ਸੀ ਕਿ ਸੰਘ ਬਿਆਨ ਦੇ ਸਕਦਾ ਹੈ, ਬਟ ਨਿਤਿਨ ਗਡਕਰੀ ਦਾ ਜਿਹੜਾ ਬਿਆਨ ਹੈ ਉਸ ਦੇ ਵਿੱਚ ਟਾਰਗੇਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਹੈਗੇ ਹੈ। ਨਿਤਿਨ ਗਡਕਰੀ ਨੇ ਬਿਆਨ ਦੇ ਕੇ ਅੱਗੇ ਨਰਿੰਦਰ ਮੋਦੀ ਨੂੰ ਕਿਉਂ ਕੀਤਾ, ਜੇਕਰ ਉਹ ਆਪ ਬਿਆਨ ਦੇ ਰਹੇ ਸੀਗੇ ਫਾਈਨਲ ਡਿਸੀਜਨ ਵਿਲ ਬੀ ਆਫ ਪੀਐਮ। ਦੇਖੋ ਜਿਹੜੇ ਇਹੋ ਜਿਹੇ ਡਿਸੀਜਨ ਨੇ ਉਹ ਤੇ ਅਲਟੀਮੇਟਲੀ ਪ੍ਰਾਈਮ ਮਿਨਿਸਟਰ ਨੇ ਲੈਣੇ, ਹੀ ਇਜ਼ ਦਾ ਬੌਸ, ਇਹਦੇ ਟੀਮ ਹੈ ਸਾਰੀ। ਔਰ ਅਗਰ ਉਹਨਾਂ ਨੇ ਕੋਈ ਗੱਲ ਕਹੀ ਹੈ ਉਹਦੇ ਵਿੱਚ ਅਗਰ ਅੱਗੇ ਫਰਦਰ ਡਿਸੀਜਨ ਹੋਣਾ ਹੈ ਤੇ ਉਹਦੇ ਪ੍ਰਾਈਮ ਮਿਨਿਸਟਰ ਨੇ ਹੀ, ਚਾਹੇ ਉਹ ਕੈਬਨਿਟ ਨੂੰ ਬੁਲਾ ਕੇ ਲੈਣ, ਚਾਹੇ ਜਿਸ ਤਰ੍ਹਾਂ ਵੀ ਲੈਣਾ ਹੈ, ਉਹਨਾਂ ਨੇ ਪ੍ਰਾਈਮ ਮਿਨਿਸਟਰ ਦੀ ਉਹ ਬਣ ਜਾਂਦੀ ਹੈ। ਨਹੀਂ ਲੱਗਦਾ ਕਿ ਨਿਤਿਨ ਗਡਕਰੀ ਦੇ ਪ੍ਰਾਈਮ ਮਿਨਿਸਟਰ ਨੂੰ ਲੈ ਕੇ ਜ਼ਿਆਦਾ ਜਿਹੜੇ ਬਿਆਨ ਆ ਰਹੇ, ਰੀਸੈਂਟ ਵੀ ਬਿਆਨ ਆਏ ਆ, ਉਹਨਾਂ ਨੂੰ ਲੈ ਕੇ ਜਿਸ ਤਰੀਕੇ ਦੇ ਸਵਾਲ ਖੜੇ ਕੀਤੇ ਜਾ ਰਹੇ, ਉਸੇ ਦੀ ਕੜੀ ਵਿੱਚ ਇਸ ਨੂੰ ਦੇਖੀ? ਨਹੀਂ, ਇਹੋ ਜਿਹਾ ਕੁਛ ਨਹੀਂ ਹੈਗਾ ਕਿ ਕੋਈ ਇਹੋ ਜਿਹੇ ਬਿਆਨ ਆ ਰਹੇ ਜਿਹੜੇ ਅਗੇਂਸਟ ਪ੍ਰਾਈਮ ਮਿਨਿਸਟਰ ਨੇ। ਜੇ ਤੁਸੀਂ ਇਹ ਕਹਿੰਦੇ ਹੋ ਵੀ ਸੰਘ ਥਰੂ ਆ ਰਹੇ ਨੇ ਤੇ ਜਿਹੜੇ ਨਰਿੰਦਰ ਮੋਦੀ ਨੇ ਉਹ ਵੀ ਸੰਘ ਤੋਂ ਹੀ ਆਏ, ਉਹ ਕਿਤੇ ਬਾਹਰੋਂ ਤੇ ਹੋਰ ਤੋਂ ਆਏ ਨਹੀਂ ਹੈਗੇ, ਉਹ ਵੀ ਸਵੈਮ ਸੇਵਕ ਨੇ ਪੁਰਾਣੇ, ਉਹਨਾਂ ਨੇ ਐਜ਼ ਏ ਪ੍ਰਚਾਰਕ ਕੰਮ ਕੀਤਾ ਸੰਘ ਦਾ। ਸੰਘ ਨੂੰ ਇਹ ਤਾਂ ਨਹੀਂ ਲੱਗਣ ਲੱਗਿਆ ਕਿ ਸਾਡੀ ਹੁਣ ਸੁਣਦੇ ਨਹੀਂ? ਨਹੀਂ, ਇਹੋ ਜਿਹਾ ਕੁਛ ਨਹੀਂ ਹੈ। ਕਿਸ ਚੀਜ਼ ਦੀ ਸੁਣਵਾਈ ਨਹੀਂ ਹੋ ਰਹੀ? ਤੁਸੀਂ ਇਹ ਚੀਜ਼ ਦੇਖੋ ਵੀ ਕਿਸ ਚੀਜ਼ ਦੀ ਸੁਣਵਾਈ ਨਹੀਂ ਹੋ ਰਹੀ। ਸਰਕਾਰ ਚੱਲ ਰਹੀ ਹੈ, ਵਧੀਆ ਸਰਕਾਰ ਚੱਲ ਰਹੀ ਹੈ, ਕੋਈ ਮਾੜੀ ਨਹੀਂ ਚੱਲ ਰਹੀ, ਕੋਈ ਕਰਪਸ਼ਨ ਦੇ ਚਾਰਜਿਸ ਨਹੀਂ ਹੈਗੇ, ਡਿਵੈਲਪਮੈਂਟ ਦੇ ਕੰਮ ਹੋ ਰਹੇ ਹੈ, ਜੋ ਦੇਸ਼ ਦੇ ਵਾਸਤੇ ਵਧੀਆ ਹੋ ਸਕਦਾ ਹੈ ਉਹ ਕੀਤਾ ਜਾ ਰਿਹਾ। ਮਲਵਿੰਦਰ ਮਾਲੀ, ਇਸ ਪੂਰੇ ਸਿਨੈਰੀ ਨੂੰ ਅਸੀਂ ਕੀ ਸਿਰਫ ਇਸੇ ਤਰੀਕੇ ਨਾਲ ਦੇਖੀਏ ਜੋ ਸਿਨੈਰੀ ਹੁਣ ਹੈਗਾ ਪੁਲਵਾਮਾ ਅਟੈਕ ਵਾਲਾ, ਸਿਰਫ ਉਸੇ ਦੇ ਨਾਲ ਜੋੜ ਕੇ ਦੇਖੀਏ, ਜਾਂ ਇਸ ਨੂੰ ਇੰਟਰਨਲ ਪੋਲਿਟਿਕਸ ਨਾਲ ਵੀ ਜੋੜ? ਇੰਟਰਨਲ ਪੋਲਿਟਿਕਸ ਬਹੁਤ ਸੀਰੀਅਸ ਆ ਜਿਹਦੇ ਨਾਲ। ਦੇਖੋ, ਪੰਜਾਬ ਦਾ ਮੁੱਖ ਮੰਤਰੀ ਬਿਆਨ ਦੇ ਰਿਹਾ ਵੀ ਜੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੱਲ ਨਾ ਕੀਤਾ ਆਉਣ ਵਾਲੇ 50 ਸਾਲਾਂ 'ਚ ਰੇਗਿਸਤਾਨ ਬਣ ਜੂ। ਇਹਦਾ ਮਤਲਬ ਪੰਜਾਬ ਦੇ ਵਿੱਚ ਪਾਣੀ ਦਾ ਕ੍ਰਾਈਸਿਸ ਬਹੁਤ ਵੱਡਾ। ਬਿਲਕੁਲ, ਪੰਜਾਬ ਨੂੰ ਪੀਣ ਲਈ ਤੇ ਸਿੰਜਾਈ ਦੇ ਲਈ ਬਹੁਤ ਵੱਡੇ ਪਾਣੀ ਦੀ ਲੋੜ ਆ। ਪੰਜਾਬ ਇਸ ਗੱਲ ਤੇ ਉਭਾਰ ਰਿਹਾ ਇਸ਼ੂ ਵੀ ਜੋ ਭਾਰਤ ਦਾ ਸੰਵਿਧਾਨ ਆ, ਜੋ ਕੇਂਦਰੀ ਕਾਨੂੰਨ ਨੇ, ਉਹਨਾਂ ਅਨੁਸਾਰ ਸਾਨੂੰ ਪਾਣੀ ਦਾ ਹੱਕ ਤਾਂ ਦਿਓ ਨਾ ਜੀ ਤੁਸੀਂ। ਉਹ ਤੋਂ ਡਾਈਵਰਟ ਕਰਨ ਖਾਤਰ ਇੱਕ ਪਾਕਿਸਤਾਨ ਦਾ ਸ਼ੁਰਲੀ ਛੱਡਤੀ ਵੀ ਪਾਕਿਸਤਾਨ ਦਾ ਰੋਕ ਕੇ ਪਾਣੀ ਤੁਹਾਨੂੰ ਦੇਵਾਂਗੇ। ਸਾਡੇ ਘਰ ਚੋਂ ਤਾਂ ਪਹਿਲਾਂ ਤੁਸੀਂ ਬੋਰੀਆਂ ਚੱਕ ਕੇ ਲੈ ਗਏ, ਫਿਰ ਤੁਸੀਂ ਕਹਿੰਦੇ ਬੇਫਿਕਰ ਹੈ ਉਹ ਫਲਾਣੇ ਤੋਂ ਖੋ ਕੇ ਲਿਆ ਕੇ ਤੁਹਾਨੂੰ ਦੇਵਾਂਗੇ, ਫਿਰ ਮੇਰੀ ਇੱਛਾ ਹੋਊ ਵੀ ਹਾਂ ਉਹ ਤਾਂ ਖੋ ਲਓ। ਪੰਜਾਬ ਦੇ ਵਿੱਚ ਇਸ ਮਸਲੇ 'ਤੇ ਵੀ ਇੱਕ ਐਂਟੀ ਪਾਕਿਸਤਾਨ ਰਵਾਂ ਜਿਹੜਾ ਉਹ ਬਣਾਇਆ ਜਾਵੇ, ਇਹ ਉਹਦੀ ਕੋਸ਼ਿਸ਼ ਆ। ਤੇ ਜੋ ਪਹਿਲਾਂ ਪਾਣੀਆਂ ਦੀ ਲੁੱਟ ਹੋਈ ਆ ਪੰਜਾਬ ਨਾਲ, ਭਾਰਤ ਦੇ ਸੰਵਿਧਾਨ ਅਨੁਸਾਰ, ਮੈਂ ਨਹੀਂ ਕਹਿੰਦਾ ਕੋਈ ਸਿੱਖਾਂ ਦਾ ਨਾਲ ਫਲਾਣਿਆਂ ਦੇ ਨਾਲ, ਤੁਸੀਂ ਉਹਨੂੰ ਸੰਵਿਧਾਨ ਜੋ ਹੈਗਾ ਸੀ ਜਿਵੇਂ ਸਾਰੇ ਦੇਸ਼ ਦੇ ਵਿੱਚ ਸੰਵਿਧਾਨ ਲਾਗੂ ਕਰਕੇ ਹੱਲ ਕੀਤਾ ਸੀ ਉਹਦੇ ਅਨੁਸਾਰ ਹੱਲ ਕਰ ਦਿਓ। ਪੰਜਾਬ ਉਹ ਮੰਗ ਕਰਦਾ ਜਿਹੜੀਆਂ ਬਾਅਦ 'ਚ ਸੋਧਾਂ ਕੀਤੀਆਂ ਨੇ ਸੰਵਿਧਾਨ 'ਚ, ਉਹਨਾਂ ਨੂੰ ਤੁਸੀਂ ਪਰਾਂ ਕਰ ਦਿਓ। ਸੋ ਪਾਣੀ ਦਾ ਕ੍ਰਾਈਸਿਸ ਪੰਜਾਬ 'ਚ ਬਹੁਤ ਵੱਡਾ। ਢਿੱਲੋਂ ਸਾਹਿਬ ਦੀ ਗੱਲ ਨਾਲ ਮੈਂ ਸਹਿਮਤ ਹਾਂ, ਪੰਜਾਬ ਨੂੰ ਪੀਣ ਲਈ ਅਤੇ ਸਿੰਜਾਈ ਲਈ ਬਹੁਤ ਵੱਡੇ ਪਾਣੀ ਦੀ ਲੋੜ ਆ, ਅਤੇ ਪੰਜਾਬ ਦਾ ਪਤਾਲ ਤੋਂ ਪਾਣੀ ਕੱਢ ਰਿਹਾ। ਸੋ ਇਸ ਕਰਕੇ ਇੰਟਰਨਲ ਪੋਲੀਟਿਕਸ ਵੀ ਬਹੁਤ ਮਹੱਤਵਪੂਰਨ ਆ। ਅਤੇ ਜਿਹੜੀ ਦੂਜੀ ਮੈਂ ਗੱਲ ਕੀਤੀ ਆ, ਮੈਂ ਅੱਜ ਵੀ ਉੱਥੇ ਖੜਾ ਕਿ ਨਾਨੀ ਖਸਮ ਕਰੇ ਅਤੇ ਦੋ ਤਾਂ ਚੱਟੀ ਭਰੇ, ਗੱਲ ਉਹੀ ਆ ਕੇ ਵੀ ਉਹ ਪਾਣੀ ਅਸੀਂ ਲੈਣਾ ਅਤੇ ਪਾਉਣਾ ਸੀ ਜਮਨਾ ਦੇ ਵਿੱਚ ਆ। ਵੀ ਦੇਖੋ ਤੁਸੀਂ ਨੇ ਪੋਲੀਟਿਕਸ ਕੀ ਕੀਤੀ ਜਾ ਰਹੀ ਹੈ। ਡਾਕਟਰ ਸੰਧੂ, ਮੈਂ ਤਾਂ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ ਜੀ ਵੀ ਇਹ ਇੱਕ ਇਹ ਕਹਿੰਦੇ ਸੈਂਟਰਲ ਗਵਰਨਮੈਂਟ ਬੜਾ ਵਧੀਆ ਕੰਮ ਕਰ ਰਹੀ ਹੈ ਅਤੇ ਬਹੁਤ ਪ੍ਰੋਗਰੈਸ ਹੋ ਰਹੀ ਹੈ, ਕਰਪਸ਼ਨ ਦਾ ਕੋਈ ਚਾਰਜ ਨਹੀਂ, ਰਾਫੇਲ ਨੂੰ ਇਹ ਕਰਪਸ਼ਨ ਨਹੀਂ ਗਿਣਦੇ, ਰਿਲਾਇੰਸ ਵਾਲਿਆਂ 'ਤੇ 453 ਕਰੋੜ ਰੁਪਈਏ ਦਾ ਹੁਣੇ ਫਾਈਨ ਲੱਗ ਕੇ ਹਟਿਆ, ਉਹ ਕਰਪਸ਼ਨ ਨਹੀਂ ਗਿਣਦੇ ਛੋਟੀਆਂ ਛੋਟੀਆਂ ਵਾਸਤੇ। ਜਿੱਥੋਂ ਤੱਕ ਇਹ ਪਾਣੀਆਂ ਦਾ ਅੱਜ ਦਾ ਮਸਲਾ ਹੈਗਾ, ਇਹ ਸਿਰਫ ਅਤੇ ਸਿਰਫ ਜੋ ਮਾਲੀ ਜੀ ਕਹਿ ਰਹੇ ਆ ਅਤੇ ਜੋ ਪ੍ਰੋਫੈਸਰ ਸਾਹਿਬ ਨੇ ਕਿਹਾ, ਦਿਸ ਇਜ਼ ਟੂ ਕ੍ਰੀਏਟ ਏ ਡਾਇਵਰਸ਼ਨ ਫਰੋਮ ਦੀ ਨੋਨ ਪਰਫਾਰਮੈਂਸ ਆਫ ਦੀ ਸੈਂਟਰਲ ਗਵਰਨਮੈਂਟ, ਫਰੋਮ ਦੇਅਰ ਇਨਬਿਲਿਟੀ ਟੂ ਕੈਰੀ ਆਊਟ ਦੀ ਥਰੈਟਸ। ਪਾਕਿਸਤਾਨ 10 ਸਿਰ ਲਓ ਅਸੀਂ 40 ਲਿਆਵਾਂਗੇ, ਹੁਣ 40 ਮਰੇ ਲਿਆਓ, 40 ਨੂੰ 40 ਜਰਬ ਦੇ ਕੇ ਲਿਆਏ ਕਿਸੇ ਪਾਸਿਓਂ, ਨਹੀਂ ਜੀ ਨਹੀਂ, ਇਹ ਕਿਸੇ ਪਾਸੋਂ ਸੂਤ ਨਹੀਂ ਆਇਆ। ਹੁਣ ਦੇ ਆਰ ਕਿਲਿੰਗ 5 ਬਰਡਸ ਵਿਦ 1 ਸਟੋਨ। ਗਡਕਰੀ ਜੀ ਨੇ ਬਿਆਨ ਦਿੱਤਾ, ਜੇ ਪ੍ਰਧਾਨ ਮੰਤਰੀ ਨੇ ਫੈਸਲਾ ਕਰਨਾ ਤਾਂ ਪ੍ਰਧਾਨ ਮੰਤਰੀ ਨਾਲ ਸਲਾਹ ਕਰਕੇ ਬਿਆਨ ਦੇ ਦਿੰਦੇ, ਉਹਨੂੰ ਪੁੱਛ ਲੈਂਦੇ। ਉਹ ਪ੍ਰਧਾਨ ਮੰਤਰੀ ਦੀ ਕੋਰਟ 'ਚ ਬਾਲ ਰੋਲ ਕਰਤੀ ਵੀ ਫਸ, ਕਿਉਂਕਿ ਇਹਨਾਂ ਦੀ ਇੰਟਰਨਲ ਚੱਲਦੀ ਹੈ, ਇਹ ਇਹ ਐਵਰੀਬਡੀ ਨੋਜ਼ ਇਟ, ਇਹ ਜਿੰਨਾ ਮਰਜ਼ੀ ਡਿਨਾਈ ਕਰੀ ਜਾਣ। ਦੂਸਰਾ, ਪੰਜਾਬ ਦੇ ਵਿੱਚ ਸਿਆਪਾ ਪਾਤਾ, ਕੱਲ੍ਹ ਪਰਸੋਂ ਵਿਧਾਨ ਸਭਾ 'ਚ ਸੀਐਮ ਸਾਹਿਬ ਬੋਲ ਕੇ ਹਟੇ ਆ ਵੀ ਸਾਡਾ ਰੇਗਿਸਤਾਨ ਬਣਦਾ ਜਾਂਦਾ, ਸਾਡੇ ਵੱਲ ਧਿਆਨ ਕਰੋ। ਉਹ ਕਹਿੰਦਾ ਹਾਂ ਤੁਹਾਨੂੰ ਦਿਆਂਗੇ ਪਾਣੀ, ਉਹ ਜਿਵੇਂ ਇਹ ਕਹਿੰਦੇ ਆ ਵੀ ਨਾਨੀ ਖਸਮ ਕਰੇ ਅਤੇ ਦੋਤਾ ਆਪਦਾ ਕਰੇ ਜੋ ਵੀ ਕਰਦਾ। ਸੋ ਇਹ 5 ਪ੍ਰੋਂਗਡ ਨੌਨਸੈਂਸ ਕ੍ਰੀਏਟ ਕੀਤੀ ਹੈ
by Mr. Nitin Gadkari on the advice and say so of the people behind him, which you are talking about. Congress is very clear. ਨੇ ਕਾਂਗਰਸ ਕੀ ਕਲੈਰਿਟੀ ਚਾਹੀਦੀ ਹੋਰ ਦੱਸੋ ਪਹਿਲੀ ਵਾਰੀ ਪਾਣੀ ਐਸਵਾਈਐਲ ਬੰਦ ਕਿਉਂਕਿ ਕਾਂਗਰਸ ਦਾ ਪੁਲਵਾਮਾ ਅਟੈਕ ਵਾਲੇ ਦਿਨ ਰਣਦੀਪ ਸੁਰਜੇਵਾਲਾ ਦਾ ਕੁਝ ਹੋਰ ਬਿਆਨ ਸੀ ਅਗਲੇ ਦਿਨ ਕਾਂਗਰਸ ਨੂੰ ਯਾਦ ਆਉਂਦਾ ਕਿ ਅਸੀਂ ਸਰਕਾਰ ਦੇ ਨਾਲ ਖੜੇ ਹੋਣਾ ਨੋ ਪਹਿਲੇ ਦਿਨ ਕੁਐਸਚਨ ਰੇਜ਼ ਕੀਤੇ ਗਏ ਉਸ ਤੋਂ ਬਾਅਦ ਇੱਕੋਦਮ ਲੱਗਿਆ ਕਿ ਸਾਨੂੰ ਇਕੱਠੇ ਹੋਣਾ ਚਾਹੀਦਾ ਫਿਰ ਰਣਦੀਪ ਸੁਰਜੇਵਾਲਾ ਇਜ਼ ਨਾਟ ਦੀ ਓਨਲੀ ਰੈਪਰੈਜ਼ੈਂਟੇਟਿਵ ਠੀਕ ਹੈ ਹੀ ਇਜ਼ ਮੀਡੀਆ ਇਨ ਚਾਰਜ ਉਹ ਹੋਗਾ ਇੰਡੀਆ ਲੈਵਲ ਆਈ ਐਮ ਨਾਟ ਫੇਰ ਹੋਏਗਾ ਪ੍ਰੈਜ਼ੀਡੈਂਟ ਆਫ ਯੋਰ ਮੀਡੀਆ ਸੈਲ Can an India level congressman not make a mistake? Is he that super intelligent? He made a mistake? You are saying it. उसने आज भी स्टेटमेंट आई है, आज भी प्रेस कॉन्फ्रेंस की थी, ऐसे करके पूछ रहे हैं, आज भी प्रेस कॉन्फ्रेंस की थी, आज भी बोली देखो तुम, आज रणदीप सुरजेवाला सवाल चुक रहे हैं, कल नू राहुल गांधी कोई फेवर विच गलत नहीं कर देंगे? देखो राहुल गांधी जाने, मैनू मेरे प्रांत नाल तल्लक है, साडी लुट हो रही है गल मुड़ कुड़ के नहरा तो साडे बिजदी लंघदियां पानी तो इत्थों जाना जे हरियाणे नूं देना तां वी पंजाब बिजदी लंघूगा ते जे गा दिल्ली नूं देना तां वी पंजाब बिजदी लंघूगा राजस्थान नूं देना तां वी पंजाब बिजदी लंघूगा तुसीं नैशनल किस हिसाब नाल बना लिया इह स्टेटमेंट महज political statement hai only Gagan. to put punjab on the wrong foot on the punjab government jehdi congress government hai greater gall gagandeep ji onu wrong foot te karn waste gagandeep ji eh vishv padri wala mudda hega kyon de kam se kam 10 mulkan di jehdi chabi control hai oh tibet ch hai china de heth hai aur ode strategy hegi hai planning odi bahut lambi plan dur deshi wali apna vi pani je tusi dekho मैं गल कर रहा ब्रह्मपुत्रा के जेडे तिब्बत चाहता जरा पानी चुके जिथे के खेती नहीं उधर चुके बड़े बड़े डैम बनाए प्रोजेक्ट शिफ्ट किया और जिन्हें भी ग्लेशियर ने बड़े बड़े दुनिया भर के सारे तिब्बत वो पानी जरा कंट्रोल करेंगे ग्लेशियर पिघलते जाने 20 साल बाद 25 साल बाद घट होने जाना है तो इट विल बी ए ग्रेट चैलेंज टू द वर्ल्ड ओवर तो इस वास्ते खास तौर पर अपने मुल्क नूं और ब्रह्मपुत्रा दे नाल साडे बाकी मुल्क भी प्रभावित ने बंगलादेश प्रभावित है इस वास्ते बड़ी लंबी सोच है क्योंकि एक एक लंबा मुद्दा है शायद संधु एग्रीकरण के इस नाल ए इसको सिर्फ छोटा करके नहीं देखा जा सकदा ये बहुत बड़े पद्धर ते होर ज्यादा डिटेलिंग ले मैं डॉक्टर ते लोगों लावा मैं छोटा ब्रेक ले रहा हूं ब्रेक तो बाद में वापस आ रहा हूं और उसको इन डिटेल समझने की कोशिश कराएं क्योंकि इसको सिर्फ इन्ना करके नहीं देख सकते असि इसका जे कल नू इंपैक्ट पएगा तो पूरी दुनिया से इस चीज का इंपैक्ट जो है वो नजर आएगा एक छोटा ब्रेक ले रहे छेती वापस आ रहे पानिया के जंग की तैयारी हो रही है सवाल एको है कि पानी मोड़न का ऐलान करके नितिन गडकरी ने कौन सियासी दबाव बढ़ाया है यह समझने की कोशिश करें और पानिया के मुद्दे की जिथे तक असं गल कर रहे हैं इसको किस परसपैक्टिव देखा जाए डॉक्टर ढिल्लों देखो गल बड़ी हुण मैं तो गल होर भी करनी सी बहुत ज़्यादा पर गल हुण बीजेपी वर्सिज अदरस आ गई दो किस्म के दरिया होंदे आ एक ग्लेशियर फैड जिहड़ी ब्रिगेडियर साहब ने गल की है एक दूसरे होंदे फॉरेस्ट फैड जिहड़ी बीजेपी की सरकार आ खास तौर पर मोदी साहब की मतलब रहनुमाई दे विच चार धाम दे विच उन्होंने 48,000 जिहड़े दरिया दरख्त सीगे वड्डे वड्डे जिन्हां दी उम्र कई 500 साल की सी ओ कट के सड़क बनाती भी हिंदू चार धामां विच जा सकन जेडे फॉरेस्ट फैड जेडे दरिया होंदे आ ओ 24 घंटे 24 महीने 24 घंटे अलाइव रहिंदे आ ग्लेशियर कटदे वधदे रहिंदे आ तो सब तो वड्डा गुनाहगार पानियां दे मसले दे उत्ते हिंदुस्तान दा मिस्टर मोदी आ जे उस नूं चंगी क्योंकि ओ चार धामां हिंदुआं दे और चार धाम लिए उन्होंने सड़क बनाती इस करके कोई बंदा नोबडी वुड रेज एनी क्वेश्चन टू दैट आई वाज सो अपसेट आई वाज सो डिस्टर्ब्ड कितना ह्यूमन लेवल ते उस बंदे ने इस गल दे नाल नुकसान किया हुण गंगा दे उत्ते आले दुआले तुसी देख लो सारे फॉरेस्ट जिहड़े आ कट कट के वड वड के सिटते ਜਿਹੜਾ ਉਹਨਾਂ ਦੇ ਸਤਾ ਹੁੰਦੀ ਆ ਉਸ ਦੇ ਵਿੱਚੋਂ ਵੀ ਪਾਣੀ ਨਿਕਲਦਾ ਰਹਿੰਦਾ ਨਹੀਂ ਆਪਾਂ ਇਸ ਇਸ ਟੌਪਿਕ ਨੂੰ ਜਿਹੜਾ ਸਵਾਲ ਸੀ ਉਹ ਕਿਉਂਕਿ ਗੱਲ ਤਾਂ ਬੀਜੇਪੀ ਤੇ ਜਾ ਪਈ ਸੀ ਨਾ ਗੱਲ ਹੁਣ ਗੱਲ ਇਹ ਆ ਵੀ ਜਿਹੜਾ ਇਹ ਸਿਰਫ ਬਗੈਰ ਸੋਚੇ ਬਗੈਰ ਸਮਝੇ ਦਬਕਾ ਦਿੱਤਾ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਜੀ ਇੰਡੀਅਨ ਕਨਸਟੀਟਿਊਸ਼ਨ ਜਿਹੜਾ 1950 ਚ ਬਣਿਆ ਉਹਦੇ ਚ ਦਰਿਆਵਾਂ ਦੀ ਪਾਣੀਆਂ ਦੀ ਵੰਡ ਦੀ ਕੋਈ ਗੱਲ ਨਹੀਂ
not a world. सिर्फ दो पॉलिटीज एग्जिस्ट कर दी हैं, एक सेंट्रल गवर्नमेंट एग्जिस्ट कर दी है, यूनियन टेरिटरी जिसनों कहने हैं, एक स्टेट. स्टेट जे है ਤਾਂ ਉਹਦੀ ਬਾਈ ਪ੍ਰੋਡਕਟ ਟੈਰੀਟਰੀ ਹੈ, ਟੈਰੀਟਰੀ ਹੈ ਤਾਂ ਉਸ ਦੇ ਵਿੱਚੋਂ ਹੀ ਪਾਣੀ ਨੇ ਦਰਿਆ ਨੇ ਆਉਣਾ ਨਾ, ਉਹਦੀ ਬਾਈ ਪ੍ਰੋਡਕਟ. ਇੱਕ ਮਿੰਟ ਸੁਣੋ, ਜਦੋਂ 1956 ਦੇ ਵਿੱਚ ਰੀਆਰਗਨਾਈਜੇਸ਼ਨ ਆਫ ਇੰਡੀਆ ਹੋਈ, ਸੂਬੇ ਬਣੇ, ਫਿਰ ਮਤਲਬ ਇਹ ਮਸਲਾ ਉੱਠ ਖੜਿਆ ਵੀ ਦਰਿਆ, ਇੱਕ ਦਰਿਆ ਦੋ ਸੂਬਿਆਂ 'ਚ ਲੰਘਦੇ ਆ, ਤਿੰਨ ਸੂਬਿਆਂ 'ਚ ਦੀ ਲੰਘਦੇ ਆ, ਬਈ ਪਾਣੀ ਦਾ ਹਿਸਾਬ ਕਿਤਾਬ ਕਿਵੇਂ ਹੋਊਗਾ. ਫਿਰ ਜਿਹੜਾ ਇੰਟਰ ਸਟੇਟ ਵਾਟਰ ਡਿਸਪਿਊਟਸ ਟ੍ਰਿਬਿਊਨਲ ਐਕਟ ਬਣਿਆ 1956 ਦੇ ਵਿੱਚ. ਓਰਿਜਨਲ ਕੰਸਟੀਟਿਊਸ਼ਨ 'ਚ ਭੁੱਲਰ ਸਾਹਿਬ, ਜਿਨ੍ਹਾਂ ਨੂੰ ਆਪਾਂ ਸਮਝਦੇ ਹਾਂ ਬੜੇ ਸਿਆਣੇ ਸੀ ਕੰਸਟੀਟਿਊਸ਼ਨ ਬਣਾਉਣ ਵਾਲੇ, ਉਹਨਾਂ ਨੂੰ ਇਹ ਵੀ ਸੀ ਵੀ ਨਹੀਂ ਸੀ ਪਤਾ ਵੀ ਪਾਣੀ ਦਾ ਮਸਲਾ ਵੀ ਕੋਈ ਆ, ਇੱਕ ਲਫ਼ਜ਼ ਵੀ ਨਹੀਂ ਉਹਦੇ 'ਚ. ਤੋ ਅੱਜ ਜ਼ਰੂਰਤ ਹੈ ਇਸ ਸਾਰੇ ਮਸਲੇ ਨੂੰ. ਹੁਣ ਜਿਹੜਾ ਪਾਣੀ ਦਰਿਆਵਾਂ ਦਾ ਕਿਉਂ ਰੈਪੇਰੀਅਨ ਲਾਅ, ਕੀ ਚੀਜ਼ ਆ, ਵਾਟ ਇਜ਼ ਰੈਪੇਰੀਅਨ ਲਾਅ? ਰੈਪੇਰੀਅਨ ਲਾਅ ਦੇ ਪਿੱਛੇ ਨੈਚੁਰਲ ਜਸਟਿਸ ਦਾ ਇੱਕ ਪ੍ਰਿੰਸੀਪਲ ਆ ਵੀ ਜਿਹੜੇ ਦਰਿਆ ਉਹਨਾਂ ਇਲਾਕਿਆਂ, ਜਿਹੜੇ ਲੋਕ ਉੱਥੇ ਦਰਿਆਵਾਂ ਦੇ ਹੜ੍ਹਾਂ ਦੀ ਝੇਲ ਸਹਿੰਦੇ ਆ, ਨੁਕਸਾਨ ਸਹਿੰਦੇ ਆ, ਉਹਨਾਂ ਦਾ ਹੀ ਰਾਈਟ ਹੈ ਉਹਨਾਂ ਦਰਿਆਵਾਂ ਦੇ ਬੈਨੀਫਿਟ ਲਈ. ਪੰਜਾਬ ਦੇ ਜੇ ਦਰਿਆ ਦੇ ਹੜ੍ਹ ਆਉਂਦੇ ਆ, 1988 ਦੇ ਵਿੱਚ $1 billion UNO ਦੀ ਰਿਪੋਰਟ ਆ, ਪੰਜਾਬ ਦੇ ਵਿੱਚ ਮਾਲ ਦਾ ਨੁਕਸਾਨ ਹੋਇਆ, ਜਾਨ ਦਾ ਤਾਂ ਉਹਨਾਂ ਨੇ ਅਕਾਊਂਟ ਹੀ ਨਹੀਂ ਕੀਤਾ, ਕਿੰਨੇ ਪਸ਼ੂ, ਕਿੰਨੇ ਆਦਮੀ, ਕਿੰਨੀਆਂ. ਸੁਣ ਲਈ ਹਾਂ, ਤੋ ਰਾਇਪੇਰੀਅਨ ਲਾਅ ਜਿਹੜਾ ਹੈਗਾ ਉਹ ਨੈਚੁਰਲ ਲਾਅ ਦੇ ਉੱਤੇ, ਪ੍ਰਿੰਸੀਪਲ ਦੇ ਉੱਤੇ ਬੇਸਡ ਆ. ਡੈਨਵਰ ਰਿਵਰ ਆ ਯੂਰਪ ਦੇ ਵਿੱਚ, ਭੁੱਲਰ ਸਾਹਿਬ ਨਕਸ਼ਾ ਦੇਖਿਓ, ਉਹ ਇੱਕ ਮਤਲਬ ਦੇਸ਼ ਨਹੀਂ, ਕਈ ਦੇਸ਼ਾਂ ਨੂੰ ਟੱਚ ਕਰਦਾ ਨਿਕਲ ਜਾਂਦਾ. ਉੱਥੇ ਇਹੀ ਪ੍ਰਿੰਸੀਪਲ ਉਹਨਾਂ ਨੇ ਇਵੋਲਵ ਕੀਤੇ ਆ ਵਿਦ ਦੀ ਪੈਸੇਜ ਆ, ਔਰ ਬਿਹਾਈਂਡ ਉਹਦੇ ਆਹੀ ਪ੍ਰਿੰਸੀਪਲ ਆ. ਪਰ ਸਾਡੇ ਜੋ ਇਹ ਕਹਿ ਰਹੇ ਆ, ਸਾਡੇ ਸੂਬੇ ਦੇ ਵਿੱਚ ਜਿਹੜਾ ਨੁਕਸਾਨ ਅਸੀਂ ਝੇਲਦੇ ਹਾਂ ਜਾਨ ਦਾ ਅਤੇ ਮਾਲ ਦਾ, ਬੈਨੀਫਿਟ ਰਾਜਸਥਾਨ ਲੈਂਦਾ ਔਰ ਨਾਲ ਲੈਂਦਾ ਹੈਗਾ ਹਰਿਆਣਾ ਅਤੇ ਦਿੱਲੀ, ਉਸ ਦੇ ਨਾਲ ਇੱਕ ਹੋਰ ਆ. ਜਿਸ ਰੇਸ਼ੋ ਨਾਲ ਪੰਜਾਬ ਦੇ ਦਰਿਆਵਾਂ ਦਾ ਪਾਣੀ ਬਾਹਰ ਜਾਂਦਾ, ਉਸੇ ਰੇਸ਼ੋ ਨਾਲ, ਉਸੇ ਪ੍ਰਪੋਰਸ਼ਨ ਨਾਲ ਪਨ ਬਿਜਲੀ ਜਾਂਦੀ ਹੈ, ਹਾਈਡਲ ਪਾਵਰ. ਮਤਲਬ ਦੋਨੇ ਪਾਸੇ ਅਸੀਂ ਲੁੱਟੇ ਗਏ, ਪੰਜਾਬ ਦੋਨੇ ਪਾਸੇ ਲੁੱਟ ਗਿਆ. ਜੇ ਤੁਹਾਨੂੰ ਬਿਜਲੀ ਚਾਹੀਦੀ ਆ ਤੁਸੀਂ ਤਾਂ ਕੋਲੇ ਤੋਂ ਲਓ, ਨਹੀਂ ਇਸ ਥਰਮਲ ਲਓ, ਇਸ ਪੂਰੇ ਔਰ ਉਹਦੇ ਕਿੰਨੀ ਕੀਮਤ ਤੁਸੀਂ ਅਦਾ ਕਰੋ. ਹੁਣ ਇਸ ਪੂਰੇ ਪਰਸਪੈਕਟਿਵ ਨੂੰ ਇਕੱਲਾ ਪੰਜਾਬ ਨਾਲ ਜੋੜ ਕੇ ਦੇਖੀਏ ਜਾਂ ਅਸੀਂ ਦੇਖੋ ਇੰਟਰਨੈਸ਼ਨਲ ਲੈਵਲ ਤੇ ਦੇਖੀਏ, ਕਿਸ ਲੈਵਲ ਤੇ ਜਾਇਆ ਜਾਵੇ. ਪੰਜਾਬ ਹੱਬ ਹੈ, ਮੈਂ ਤੁਹਾਡਾ ਨਾਮ ਭੁੱਲ ਗਿਆ, ਪੰਜਾਬ ਹੱਬ ਹੈ, ਪੰਜਾਬ ਦੇ ਆਲੇ ਦੁਆਲੇ ਹੀ ਇਹ ਸਾਰੀ ਗੱਲ ਘੁੰਮੇਗੀ. ਕੋਈ ਦਰਿਆਵਾਂ ਨੂੰ ਚੱਕ ਕੇ ਐਂ ਤਾਂ ਲਿਜਾ ਨਹੀਂ ਸਕਦੇ ਵੀ ਉੱਥੇ ਲੈ ਜਾਈਏ ਇੱਧਰ ਲੈ ਜਾਈਏ. ਇਕੱਲਾ ਸਿਰਫ ਪੰਜਾਬ ਦੇ ਆਲੇ ਦੁਆਲੇ ਸਾਰੇ ਦਾ ਸਾਰਾ ਇਸ਼ੂ ਰਹਿ ਜਾਏਗਾ, ਜਾਂ ਜਿਹੜੇ ਪਰਸਪੈਕਟਿਵ ਵਿੱਚ ਅਸੀਂ ਸੋਚ ਰਹੇ ਹਾਂ, ਜੇਕਰ ਉਹ ਉਸ ਲੈਵਲ ਤੇ ਜਾ ਕੇ ਗੱਲ ਕੀਤੀ ਜਾਵੇ, ਚਾਈਨਾ ਜੇ ਬ੍ਰਹਮਪੁੱਤਰਾ ਦੇ ਨਾਲ ਛੇੜਖਾਨੀ ਕਰਦਾ ਹੈ, ਉਹ ਵੀ ਸਾਡੇ ਲਈ ਦਿੱਕਤ ਹੈਗੀ ਹੈ. ਇੱਧਰ ਜੇ ਅਸੀਂ ਪਾਕਿਸਤਾਨ ਦਾ ਪਾਣੀ ਰੋਕਦੇ ਹਾਂ, ਉਸ ਨੂੰ ਲੈ ਕੇ ਕਿਤੇ ਜਾਵਾਂਗੇ, ਇਹ ਵੀ ਸਾਡੇ ਲਈ ਵੱਡਾ ਸਵਾਲ ਹੈਗਾ ਇਸ ਪਰਸਪੈਕਟਿਵ ਵਿੱਚ ਜਦੋਂ ਦੇਖਿਆ ਜਾਵੇ. ਦੇਖੋ ਜੀ, ਹਰ ਇੱਕ ਗੱਲ ਬਾਰੇ ਆ, ਦੇਖੋ ਆਮ ਪਹੁੰਚ ਇਹ ਆ ਵੀ ਥਿੰਕ ਗਲੋਬਲੀ ਐਕਟ ਲੋਕਲੀ. ਜੀ, ਜਦੋਂ ਅਸੀਂ ਵੱਡੇ ਪ੍ਰਸੰਗ 'ਚ ਦੇਖਦੇ ਹਾਂ ਦੁਨੀਆ ਭਰ ਦੇ ਵਿੱਚ ਬਾਹਰਲੇ ਦੇਸ਼ਾਂ ਨਾਲ, ਉਹ ਵੀ ਪ੍ਰਸੰਗਿਕ ਹੈਗਾ, ਜਿਹਦਾ ਸਾਨੂੰ ਹਮੇਸ਼ਾ ਕੰਸਰਨ ਰੱਖਣਾ ਚਾਹੀਦਾ. ਪਰ ਕੰਕਰੀਟ ਸਿਚੁਏਸ਼ਨ 'ਚ ਪੰਜਾਬ ਆਉਂਦਾ ਜੀ, ਮਤਲਬ ਜਿਹੜਾ ਮੈਂ ਤੁਹਾਨੂੰ ਕਿਹਾ, ਆਖਰ ਦੇ ਵਿੱਚ ਆ ਕੇ ਚਾਹੇ ਬਣਾਂਗਾ ਹੋਣਾ ਚਾਹੇ ਫਾਇਦਾ ਹੋਣਾ, ਉਹ ਫੋਕਸ ਪ੍ਰੈਕਟੀਕਲੀ ਪੰਜਾਬ ਤੇ ਹੋਣਾ. ਪ੍ਰੈਕਟੀਕਲੀ ਪੰਜਾਬ ਤੇ ਜੇ ਫਾਇਦਾ ਜ਼ਿਆਦਾ, ਕਿਉਂਕਿ ਵੱਡਾ ਏਰੀਆ ਪੰਜਾਬ ਦਾ ਹੀ. ਮੈਂ ਭਾਜਪਾ ਦੀ ਉਹ ਗੱਲ ਮੰਨ ਲਾ, ਫਾਇਦਾ ਪੰਜਾਬ ਨੂੰ, ਜੇ ਇਹਦਾ ਨੁਕਸਾਨ ਹੋਇਆ ਨੁਕਸਾਨ ਵੀ ਪੰਜਾਬ ਨੂੰ, ਨੁਕਸਾਨ ਵੀ ਪੰਜਾਬ ਨੂੰ. ਜਿਹੜਾ ਪਰ ਜੋ ਕੁਝ ਪਹਿਲਾਂ ਪੰਜਾਬ ਨਾਲ ਹੋ ਰਿਹਾ ਇਹ ਉਹਦੀ ਕੰਟੀਨਿਊਟੀ ਆ, ਉਹਨੂੰ ਰੋਕਦਾ ਨਹੀਂ ਇਹ, ਉਹਨੂੰ ਬਚਾਉਂਦਾ ਨਹੀਂ. ਪਰ ਇੱਕ ਜਿਵੇਂ ਆਪਾਂ ਕਹਿੰਦੇ ਵੋਟਾਂ ਲੈਣ ਲਈ ਗੁਬਾਰਾ ਛੱਡ ਦਿੱਤਾ ਜਾਂਦਾ, ਹੇਠੋਂ ਖਿੱਸੇ ਕੱਟ ਲਏ ਜਾਂਦੇ ਨੇ, ਇਹ ਪੰਜਾਬੀਆਂ ਦੇ ਮੂਹਰੇ ਇੱਕ ਗੁਬਾਰਾ ਛੱਡਿਆ ਵੀ ਬੇਫਿਕਰ ਹੋ, ਪਾਣੀ ਦਾ ਫਿਕਰ ਨਾ ਕਰੋ ਜੀ ਤੁਸੀਂ, ਪਾਣੀ ਆਪਾਂ ਪਾਕਿਸਤਾਨ ਨੂੰ ਕੁੱਟ ਕੇ ਰੋਕ ਕੇ ਤੁਹਾਨੂੰ ਦੇ ਦਾਂਗੇ. ਇਹ ਜਿਹੜਾ ਬਿਆਨ, ਇੱਕ ਤਾਂ ਇਹਦੀ ਟਾਈਮਿੰਗ ਜਿਹੜੀ ਸੀਗੀ, ਉਸ ਟਾਈਮਿੰਗ ਨੂੰ ਦੇਖ ਕੇ ਵੀ ਥੋੜ੍ਹਾ ਜਿਹਾ ਸਵਾਲ ਉੱਠਦਾ ਹੈ ਕਿ ਸਾਊਦੀ ਅਰੇਬੀਆ ਦੇ ਪ੍ਰਿੰਸ ਪਾਕਿਸਤਾਨ ਜਾਂਦੇ ਨੇ, ਇੰਡੀਆ ਆਉਂਦੇ ਨੇ, ਇੰਡੀਆ 'ਚ ਆ ਕੇ ਬਿਆਨ ਸਾਡਾ ਜਿਹੜਾ ਹੈਗਾ ਉਹ ਐਕਸ਼ਨ ਵਾਲਾ ਨਹੀਂ ਰਹਿੰਦਾ, ਸਟੇਟਮੈਂਟ ਵਾਲਾ, ਟਾਕਸ ਵਾਲੇ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਹੈ, ਗੱਲਬਾਤ ਵੀ ਹੋਣੀ ਚਾਹੀਦੀ ਹੈ, ਮੁੱਦੇ ਵਿਚਾਰੇ ਜਾਣੇ ਚਾਹੀਦੇ, ਇਸ ਤਰੀਕੇ ਦੀ ਸਟੇਟਮੈਂਟਸ ਵੀ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ. ਈਵਨ ਸਾਊਦੀ ਦੇ ਪ੍ਰਿੰਸ ਵੀ ਇਹ ਕਹਿੰਦੇ ਨੇ ਕਿ ਸਾਰਿਆਂ ਨੂੰ ਸਮਝਣਾ ਚਾਹੀਦਾ ਹੈ, ਐਕਸ਼ਨ ਦੀ ਗੱਲ ਉੱਥੇ ਖਤਮ ਹੋ ਜਾਂਦੀ ਹੈ. ਸਾਊਦੀ ਦੇ ਪ੍ਰਿੰਸ ਤੇ ਜਾਂਦੇ ਇਹ ਬਿਆਨ ਆਉਣਾ, ਇਹ ਆਪਣੇ ਆਪ ਵਿੱਚ ਬਹੁਤ ਵੱਡਾ ਬਿਆਨ ਹੈ ਜਿਹੜਾ ਬਿਆਨ ਦਿੱਤਾ ਗਿਆ, ਕਿਉਂਕਿ ਉਸ ਪੂਰੇ ਇਸ਼ੂ ਨੂੰ ਜਿਹੜਾ ਹੈਗਾ ਇੱਕ ਡਾਈਵਰਜ਼ਨ ਜਿਹੜਾ ਹੈਗਾ ਉਸ ਇਸ਼ੂ ਦਾ ਹੋ ਚੁੱਕਿਆ ਹੈ. ਉਸ ਨੂੰ ਕੀ ਅਸੀਂ ਸਿਰਫ ਇਸੇ ਲੈਵਲ ਤੱਕ ਦੇਖੀਏ ਕਿ ਪਾਣੀਆਂ ਵਾਲੇ ਮਸਲੇ ਤੱਕ ਹੀ ਤੁਸੀਂ ਰੱਖਣਾ ਚਾਹ ਰਹੇ ਹੋ, ਅੱਗੇ ਵੀ ਕੋਈ ਐਕਸ਼ਨ ਹੋਏਗਾ ਅਸਲ ਵਿੱਚ ਹੋਏਗਾ? ਨਹੀਂ, ਤੁਸੀਂ ਇਕੱਲੇ ਪਾਣੀ ਦੇ ਮਸਲੇ 'ਤੇ ਕਿਉਂ ਅੜੇ ਹੋਏ ਹੋ? ਤੁਸੀਂ ਬਾਕੀ ਚੀਜ਼ਾਂ ਵੀ ਦੇਖੋ, ਜਿਹੜੀ ਐਕਸਾਈਜ਼ ਡਿਊਟੀ ਵਧਾਈ ਗਈ ਹੈ ਜਾਂ ਹੋਰ ਚੀਜ਼ਾਂ ਜਿਹੜਾ ਦਬਾਅ ਕ੍ਰੀਏਟ ਕੀਤਾ ਜਾ ਰਿਹਾ, ਜਾਂ ਤੁਹਾਡੇ ਨਿਊਜ਼ੀਲੈਂਡ ਦੀ ਜਿਹੜੀ ਪਾਰਲੀਮੈਂਟ ਹੈ ਉਹਦੇ ਵਿੱਚ ਮਤਾ ਪਾਸ ਹੋਇਆ, ਯੂਰਪ 'ਚ ਮਤਾ ਪਾਸ ਹੋਇਆ, ਅਮੈਰੀਕਾ ਨੇ ਜਿਹੜਾ ਕੀਤਾ, ਇਜ਼ਰਾਈਲ ਜਿਹੜਾ ਬੈਕ ਜਾ ਖੜਾ ਹੋ ਗਿਆ, ਇਹ ਸਾਰਾ ਕੁਝ UN ਨੇ ਕਿਹਾ, ਇਹ ਸਾਰਾ ਕੋਈ ਮਜ਼ਾਕ ਥੋੜ੍ਹਾ ਹੈਗਾ, ਇਹ ਬਹੁਤ ਵੱਡਾ ਇੱਕ ਸਾਰੇ ਪਾਸਿਓਂ ਦੀ ਇੱਕ ਪਾਕਿਸਤਾਨ ਨੇ ਖੁਦ ਵੀ ਕਿਹਾ
ਬਹੁਤ ਵੱਡਾ ਹੁਲਾਰਾ ਆਇਆ ਹੈ ਔਰ ਸਾਰਿਆਂ ਨੇ ਸਾਰੇ ਸਾਰੇ ਲੋਕ ਜਿਹੜੇ ਸੀਗੇ ਇਸ ਟਾਈਮ ਹਿੰਦੁਸਤਾਨ ਦੀ ਬੈਕ 'ਤੇ ਆਏ ਖੜ੍ਹੇ ਹੋ ਗਏ ਆ। ਠੀਕ ਹੈ, ਕੁਛ ਚੀਜ਼ਾਂ ਜਿਹੜੀਆਂ ਨੇ ਹਿੰਦੁਸਤਾਨ ਦੇ ਵਿੱਚੋਂ ਵੀ, ਚਾਹੇ ਉਹ ਐਕਸਾਈਜ਼ ਡਿਊਟੀ ਵਧਾ ਕੇ, ਚਾਹੇ ਆ ਪਾਣੀ ਦੇ ਮਸਲਿਆਂ ਨੂੰ ਲੈ ਕੇ, ਇਹ ਕੀਤੀਆਂ ਜਾ ਰਹੀਆਂ ਨੇ ਜਿਹਦੇ ਨਾਲ ਹੋਰ ਦਬਾਅ ਜਿਹੜਾ ਵਧਾਇਆ ਜਾ ਸਕੇ। ਜਿਹੜੀ ਟਾਕਸ ਦੀ ਗੱਲ ਹੈ, ਟਾਕਸ 'ਤੇ ਦੇਖੋ ਕੌਣ ਨਹੀਂ ਚਾਹੁੰਦਾ, ਚਾਹੇ ਉਹ ਘਰ ਦੀ ਲੜਾਈ ਹੋਵੇ, ਚਾਹੇ ਬਾਹਰ ਦੀ ਲੜਾਈ ਹੋਵੇ, ਚਾਹੇ ਦੇਸ਼ਾਂ ਦੀ ਲੜਾਈ ਹੋਵੇ, ਪ੍ਰਦੇਸ਼ਾਂ ਦੀ ਹੋਵੇ, ਅਲਟੀਮੇਟਲੀ ਔਨ ਟੇਬਲ ਟਾਕਸ ਦੇ ਉੱਤੇ ਗੱਲਾਂ ਕਈ ਵਾਰੀ ਮੁੱਕਦੀਆਂ ਨੇ ਔਰ ਵੱਡੀਆਂ ਵੱਡੀਆਂ ਲੜਾਈਆਂ ਆ ਕੇ ਖਤਮ ਹੁੰਦੀਆਂ। ਲੇਕਿਨ ਇੱਥੇ ਮਸਲਾ ਇਹ ਹੋਇਆ ਹੈ ਕਿ ਜਿਹੜੀ ਪ੍ਰੋਕਸੀ ਵਾਰ ਚੱਲ ਰਹੀ ਹੈ, ਅਗਰ ਇਹ ਲੜਾਈ ਆਹਮਣੇ ਸਾਹਮਣੇ ਹੁੰਦੀ, ਦੋ ਫੌਜਾਂ ਦੀ ਹੁੰਦੀ ਆਪਸ ਲੜਾਈ, ਤਾਂ ਹੋ ਸਕਦਾ ਕਿਤੇ ਨਾ ਕਿਤੇ ਮਸਲਾ ਹੱਲ ਹੁੰਦਾ, ਜਿਹੜਾ ਕਾਰਗਿਲ ਦਾ ਹੋਇਆ ਸੀਗਾ ਅਲਟੀਮੇਟਲੀ ਇੱਕ ਥਾਂ ਜਾ ਕੱਲਾ ਕਿ ਮੁੱਕੀ। ਕਿਉਂਕਿ ਪ੍ਰੋਕਸੀ ਵਾਰ ਦੇ ਵਿੱਚ ਅਸੀਂ ਉਹਨਾਂ ਨੂੰ ਦੋਸ਼ੀ ਦਿੰਦੇ ਹਾਂ ਕਿ ਉਹ ਲੋਕ ਟ੍ਰੇਨ ਕਰਕੇ ਭੇਜਦੇ ਆ, ਸਾਡੇ ਫੌਜੀਆਂ ਨੂੰ ਮਾਰਦੇ ਆ, ਉਹ ਮੰਨਦੇ ਨਹੀਂ ਇਸ ਗੱਲ ਨੂੰ ਵੀ ਅਸੀਂ ਮਾਰਦੇ ਹਾਂ। ਲੇਕਿਨ ਜਿਹੜੇ ਉੱਥੇ ਅੱਤਵਾਦੀ ਰਹਿ ਰਹੇ ਆ, ਜਿਹੜੇ ਟੈਰਿਸਟ ਉੱਥੇ ਰਹਿ ਰਹੇ ਨੇ, ਜਿਹੜੇ ਉੱਥੇ ਤਿਆਰੀ ਕਰਕੇ ਭੇਜਦੇ, ਉਹ ਲੋਕ ਐਲਾਨ ਕਰਦੇ ਆ ਕਿ ਅਸੀਂ ਕਰ ਰਹੇ ਹਾਂ। ਡਾਕਟਰ ਸਿੰਘ ਇੱਕ ਚੀਜ਼ ਹੋਰ ਦੱਸਦਾ, ਜਿਹੜਾ ਨਹਿਰ ਵਾਲਾ ਮਾਮਲਾ ਆਇਆ, ਇਹਦਾ ਕਿਸੇ ਪਾਕਿਸਤਾਨ ਤੇ ਜਾਂ ਕਿਸੇ ਹੋਰ ਤੇ ਕੋਈ ਅਸਰ ਹੋਣਾ ਕਿ ਨਹੀਂ ਹੋਣਾ ਮੈਨੂੰ ਨਹੀਂ ਪਤਾ, ਲੇਕਿਨ ਕਾਂਗਰਸ ਤੇ ਮੈਨੂੰ ਹੁੰਦਾ ਨਜ਼ਰ ਆਉਂਦਾ। ਕਿਉਂਕਿ ਇਹਨੂੰ ਹਰ ਚੀਜ਼ ਨੂੰ ਇਸੇ ਚੀਜ਼ ਨਾਲ ਕਿ 19 ਦੀਆਂ ਜਿਹੜੀਆਂ ਇਲੈਕਸ਼ਨਾਂ ਆ ਰਹੀਆਂ ਉਹਦੇ ਨਾਲ ਜੋੜ ਦੇਣਾ। ਤੁਸੀਂ ਇਹ ਵੇਖੋ ਵੀ ਹਾਲਾਤ ਕੀ ਬਣੇ ਆ, ਫੌਜੀ ਮਰੇ ਨੇ ਤੇ ਜੇ ਮੈਂ ਐਕਸੈਪਟ ਕਰ ਲੈਣਾ ਇਹਨਾਂ ਦੇ, ਕਿਉਂਕਿ ਇਹਨਾਂ ਕੋਲ ਹੋਰ ਰਹਿ ਨਹੀਂ ਕੁਝ ਕਰਨ ਨੂੰ, ਗਵਰਨਮੈਂਟ ਇਹਨਾਂ ਦੀ ਫੇਲ ਹੈ ਤੇ ਕਾਂਗਰਸ ਦੇ ਉੱਤੇ ਉਂਗਲ ਕਰ ਲੈਣੇ ਆ। ਠੀਕ, ਲਾਸਟ ਕਲਾਸ ਗਦਕਰੀ ਸਾਹਿਬ ਦਾ ਇਹ ਬਿਆਨ, ਪਹਿਲੀ ਗੱਲ ਤਾਂ ਇਹ ਪਾਕਿਸਤਾਨ ਦੇ ਵਿੱਚ ਇੱਕ ਸੈਂਸ ਆਫ ਹਿਊਮਰ ਕ੍ਰੀਏਟ ਕਰੂ, ਉਹ ਹੱਸਣਗੇ ਇਸ ਗੱਲ ਤੇ ਵੀ ਇੱਕ ਇੱਥੇ ਕਿਹੜਾ ਦਬਾਅ ਪਾਉਣਗੇ। ਇਹ ਦਬਾਅ ਨਹੀਂ ਹੈ, ਇਹ ਸਬਮਿਸ਼ਨ ਹੈ ਟੂ ਦੀ, ਜਿਹੜੀ ਤੁਸੀਂ ਸਾਊਦੀ ਵਾਲੀ ਗੱਲ ਕੀਤੀ ਹੈ, $20 billion ਪਾਕਿਸਤਾਨ ਨੂੰ ਦੇ ਕੇ ਆਉਂਦਾ। ਤੁਸੀਂ ਟ੍ਰੇਡ ਕਰੋ ਜਾਂ ਨਾ ਕਰੋ, ਤੁਹਾਡੀ ਟੋਟਲ ਟ੍ਰੇਡ ਪਾਕਿਸਤਾਨ ਹੈ ਕਿੰਨੀ, ਨੰਬਰ ਇੱਕ, ਤੇ ਉਹਦਾ ਨੁਕਸਾਨ ਤਾਂ ਦੋਵੇਂ ਪਾਸੇ ਹੋਣਾ, ਟ੍ਰੇਡ ਤਾਂ ਸਾਡੀ ਵੀ ਬੰਦ ਹੋ ਗਈ, ਤੇ ਤੁਸੀਂ ਦਬਾਅ ਕਿਤੇ ਪਾ ਰਹੇ ਹੋ, ਸਾਡੇ ਤੇ ਪਾ ਰਹੇ ਹੋ, ਸਾਡੇ ਟ੍ਰੇਡਰਸ ਤੇ ਕਿ ਉਹਨਾਂ ਤੇ ਪਾ ਰਹੇ ਹੋ। ਦਿਸ ਇਜ਼ ਆਲ ਨੌਨਸੈਂਸ, ਦਿਸ ਇਜ਼ ਜਸਟ ਟੂ, ਹੁਣ ਮੌਕਾ ਲੱਭ ਗਿਆ, ਵਾਰਦਾਤ ਹੋ ਗਈ, ਇਹ ਵੀ ਕੁਐਸਚਨੇਬਲ ਆ ਵੀ ਕਿਵੇਂ ਹੋਈ ਹੈ, ਲੇਕਿਨ ਮੌਕਾ ਮਿਲ ਗਿਆ ਬੀਜੇਪੀ ਨੂੰ ਕਿ ਦੇਖੋ ਜੀ ਅਸੀਂ ਹੁਣ ਚੱਕ ਦਿਆਂਗੇ, ਇਹ ਕਰ ਦਿਆਂਗੇ। ਦੇ ਹੈਵ ਡਨ ਨਥਿੰਗ, ਦੇ ਵਿਲ ਡੂ ਨਥਿੰਗ, ਦੀਜ਼ ਪੀਪਲ ਹੈਵ, ਇਹ ਹੁਣ ਇਹਨਾਂ ਦਾ ਹੋਇਆ ਪਤਾ ਕੀ ਹੈ, ਲਾਸਟ 20 seconds, ਇਹਨਾਂ ਨੇ ਡਿਵੀਜ਼ਨ ਆਫ ਪੋਲਰਾਈਜੇਸ਼ਨ ਵੋਟ ਤੇ ਪਿਛਲੀ ਇਲੈਕਸ਼ਨ ਜਿੱਤੀ ਸੀ, ਕਾਂਗਰਸ ਕਰਪਟਾ ਕਰਪਟਾ ਕਰਪਟਾ, ਮੋਦੀ ਜੀ ਮੋਦੀ ਜੀ ਮੋਦੀ ਜੀ ਵੇਵ ਬਣ ਗਈ, ਜਿੱਤ ਗਏ। ਠੀਕ ਹੈ ਜੀ, ਹੁਣ ਕੀ ਹੈ, ਹਿੰਦੂਤਵਾ ਦੇ ਵਿੱਚ ਹਿੰਦੂ ਵੋਟ ਨੂੰ ਪੋਲਰਾਈਜ਼ ਕਰਨ ਵਾਸਤੇ ਮਸਲਾ ਕੀ ਸੀ, ਰਾਮ ਮੰਦਿਰ ਬਣਾਉਣਾ, ਇਹਨਾਂ ਨੂੰ ਪੂਰੀ ਉਮੀਦ ਸੀ ਵੀ ਮੋਦੀ ਜਿਹੜੇ ਲੋਕਾਂ ਨੇ ਆਪਣੇ 40 ਪਰਿਵਾਰਕ ਮੈਂਬਰਾਂ ਨੂੰ ਗਵਾਇਆ, ਉਹਨਾਂ ਨੂੰ ਅਸੀਂ ਇਹ ਕਹਿ ਕੇ ਸ਼ਾਂਤ ਕਰ ਸਕਦੇ ਹਾਂ ਕਿ ਅਸੀਂ ਦਬਾਅ ਪਾ ਰਹੇ ਹਾਂ, ਅਸੀਂ ਪਾਣੀ ਬੰਦ ਕਰ ਦਿੱਤਾ, ਅਸੀਂ ਐਕਸਾਈਜ਼ ਡਿਊਟੀ ਵਧਾ ਦਿੱਤੀ ਹੈ, ਉਹਨਾਂ ਨੂੰ ਅਸੀਂ ਕਹਿ ਸਕਦੇ ਹਾਂ? ਬਿਲਕੁਲ ਨਹੀਂ, ਅਸੀਂ ਅਸਲ ਮੁੱਦਿਆਂ ਤੋਂ ਭੜਕ ਰਹੇ ਹਾਂ। ਜੇ ਤੁਸੀਂ ਗੱਲ ਕੀਤੀ ਹੈ ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਦੀ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਸ ਵੇਲੇ ਕੌਮੀ ਨੀਤੀ ਕੋਈ ਨਹੀਂ ਹੈਗੀ ਜਿਹਦੇ ਅੰਤਰਗਤ ਅਸੀਂ ਪ੍ਰੋਕਸੀ ਵਾਰ ਲੜ ਰਹੇ ਹਾਂ, ਜਿਹਦੇ ਅੰਤਰਗਤ ਕਸ਼ਮੀਰ ਦੀ ਸਮੱਸਿਆ ਜਾਰੀ ਹੈ, ਅਤੇ ਉਹਨਾਂ ਦੇ ਅਸੀਂ ਉਹਨਾਂ ਦਾ ਸਿਰਫ ਇਹ ਭੜਕਾਓ ਵਾਲੀਆਂ ਸਟੇਟਮੈਂਟ ਦੇ ਕੇ ਅਸੀਂ ਖੁਸ਼ ਕਰਨਾ ਚਾਹੁੰਦੇ ਹਾਂ। ਸਿਰਫ ਇਸ ਵੇਲੇ ਮੌਕਾ, ਕਿਉਂਕਿ ਇਲੈਕਸ਼ਨ ਦਾ ਹੈਗਾ, ਅਤੇ ਮੈਂ ਸਮਝਦਾ ਹਾਂ ਵਾਟਰ ਇਜ਼ ਏ ਵੈਪਨ, ਬਟ ਇਹ ਸਮਾਂ ਠੀਕ ਨਹੀਂ, ਔਰ ਨਾ ਹੀ ਇਹ ਸਾਡੀ ਕਪੈਸਿਟੀ ਬਿਲਡਿੰਗ ਹੈਗੀ ਹੈ ਕਿ ਅਸੀਂ ਇਹਨੂੰ ਇਸਤੇਮਾਲ ਕਰ ਸਕੀਏ। ਮੈਂ ਸੋਚਦਾ ਹਾਂ ਇਸ ਵੇਲੇ ਜ਼ਰੂਰਤ ਹੈ ਕਿ ਉਹ ਸਮੱਸਿਆ ਜਿਹੜੀਆਂ ਦੇਸ਼ ਨੂੰ ਚੁਣੌਤੀਆਂ ਦੇ ਰਹੀਆਂ ਨੇ ਸੁਰੱਖਿਅਕ ਪੱਖੋਂ, ਉਹਨਾਂ ਨੂੰ ਐਡਰੈਸ ਕਰਨ ਦੀ। ਜੇ ਮੈਂ ਗੱਲ ਕਰਾਂ, ਤੁਸੀਂ ਗੱਲ ਛੇੜੀ ਹੈ, ਇਸ ਵੇਲੇ ਜਿਹੜੇ ਸਾਡੇ ਉੱਥੇ ਅੱਤਵਾਦੀ ਮਾਰੇ ਗਏ ਜਾਂ ਪਕੜੇ ਗਏ, ਜੇ ਉਹਨਾਂ ਕੋਲ ਹਥਿਆਰ ਦੇਖੋ, ਉਹ ਸਾਡੀ ਫੌਜ ਨਾਲੋਂ ਚੰਗੇ ਹਥਿਆਰ ਨੇ, ਬੈਟਰ ਹਥਿਆਰ। ਔਰ ਸਾਡੇ ਕੋਲ ਇਸ ਵੇਲੇ ਕੁਛ ਦਿਨ ਪਹਿਲਾਂ 74,200 ਦੇ ਕਰੀਬ ਬੇਸਿਕ ਰਾਈਫਲ ਅਸੋਲਟ ਰਾਈਫਲ ਹੁਣ ਕੀਤਾ। ਜੇ ਮੈਂ ਪੂਰਾ ਇਹਦਾ ਜਾਇਜ਼ਾ ਲਾ, ਮੇਰਾ ਤਾਂ ਲੇਖ ਆ ਚੁੱਕਿਆ 16 lakh ਰੁਪਏ, ਤੇ ਉਹ ਇੰਨਾ ਪੈਸਾ, ਇੰਨਾ ਬਜਟ, ਗੱਲਾਂ ਤਾਂ ਬੜੀਆਂ ਕਰਦੇ ਨੇ, 3 lakh ਦਾ ਬਜਟ, ਆਮ ਜਨਤਾ ਨੂੰ ਕੀ ਪਤਾ, 3,24,240 crore ਦਾ ਸਿਰ ਵਾਧਾ ਹੋਇਆ, ਜਿਹੜਾ ਕਿ ਖਪਤ ਹੋ ਜਾਏਗਾ ਮਹਿੰਗਾਈ 'ਚ ਦੂਜੇ 'ਚ, ਇੰਨੇ ਇੱਕ ਸਾਲ ਦਾ ਜਾਇਜ਼ਾ ਲੈ ਜਾਏ। ਇਸ ਵਾਸਤੇ ਲੋੜ ਹੈਗੀ ਹੈ ਉਹ ਜ਼ਖਮਾਂ 'ਤੇ ਜੇ ਮਲਮ ਪੱਟੀ ਕਰਨੀ ਹੈ ਤਾਂ ਅਸਲ ਵਿੱਚ ਉਹਨਾਂ ਲਈ ਕੁਝ ਕੀਤਾ ਜਾਵੇ। ਮੈਂ ਤੁਹਾਨੂੰ ਇੱਕ ਗੱਲ ਇੱਥੇ ਕਰਾਂ, ਗੱਲ ਛੇੜੀਏ ਤੁਸੀਂ, ਬਿਲਕੁਲ, ਮੈਂ ਕਹਿੰਦਾ ਕਿ ਸਿਰਫ ਗੱਲਾਂ ਕਿ ਗੱਲਾਂ ਕਰਨੀਆਂ ਤਾਂ ਬੜੀਆਂ ਆਸਾਨ ਨੇ, ਪਰ ਜਦੋਂ
ਜਿਸ ਤਰ੍ਹਾਂ ਲਾਗੇ ਸੋ ਤਾਂ ਜਾਣੇ ਕੌਣ ਜਾਣੇ ਪੀਰ ਪਰਾਈ, ਇਹ ਤੇ ਉਹਨੂੰ ਲੱਗਦੀ ਹੈ। ਜੇ ਪਾਣੀਆਂ ਦਾ ਮਸਲਾ ਤੇ ਕਿਹਨੂੰ ਚਾਦਪੁਰੀ ਸਾਹਿਬ, ਇਹ ਮਸਲਾ ਨਾ ਜੀ, ਜਿਹੜਾ ਇਹ ਸਿਆਸੀ ਮਸਲਾ, ਇਹਦਾ ਸਿਆਸੀ ਹੱਲ ਹੋਣਾ, ਗੱਲਬਾਤ ਰਾਹੀਂ ਹੱਲ ਹੋਣਾ, ਡਿਫੈਂਸ ਦੇ ਨਾਲ ਰੁਕ ਜਾਂਦਾ। ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਮਨਵਿੰਦਰ ਮਾਲੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੈਂ ਮਾਫੀ ਚਾਹਾਂਗਾ, ਵਕਤ ਇਜਾਜ਼ਤ ਨਹੀਂ ਦੇ ਰਿਹਾ। ਪੁਲਰ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਡਾਕਟਰ ਸੰਧੂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬ੍ਰਿਗੇਡ ਕਾਲੋਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਡਾਕਟਰ ਢਿੱਲੋਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਸ ਚਰਚਾ ਵਿੱਚ ਸ਼ਾਮਿਲ ਹੋਣ ਦੇ ਲਈ। ਸੋ ਜੋ ਕੁਝ ਨਜ਼ਰ ਆਉਂਦਾ ਉਹ ਨਜ਼ਰ ਨਾ ਆਵੇ, ਇਸ ਦੇ ਲਈ ਉਸ 'ਤੇ ਪਾਣੀ ਫੇਰ ਦਿੱਤਾ ਜਾਵੇ। ਕੀ ਇਹ ਬਿਆਨ ਵੀ ਉਸੇ ਕੋਸ਼ਿਸ਼ ਦਾ ਇੱਕ ਹਿੱਸਾ ਸੀਗਾ? ਜੋ ਕੁਝ ਲੋਕਾਂ ਨੂੰ ਦਿਖ ਰਿਹਾ, ਜੋ ਅੰਕੜੇ ਦੱਸ ਰਹੇ ਨੇ, ਜੋ ਸੱਚਾਈ ਸਾਹਮਣੇ ਹੈਗੀ ਹੈ, ਉਸ 'ਤੇ ਪਾਣੀ ਪਾ ਦਿੱਤਾ ਜਾਵੇ ਪਾਣੀਆਂ ਦਾ ਬਿਆਨ ਦੇ ਕੇ? ਕੋਸ਼ਿਸ਼ ਸ਼ਾਇਦ ਇਹੀ ਹੋਈ ਹੈ। ਦੂਜਾ ਪੁਆਇੰਟ ਵਿੱਚ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ।